जस्टी भी देख रहे हो तुसी, मैं केपी सिंह टू द पॉइंट में तुहाड़ा स्वागत करता हां। पंजाब में शराब ते सियासी रफड़ दिनों दिन वधदा जा रहा है। अपने ने सवाल पूछे तो विरोधियों ने तो सवाल पूछने पूछने सीखे। इस सब के विचाले सवाल इतों तक पहुँच गया कि आम आदमी पार्टी के विधायक अमन अरोड़ा ने मुख्यमंत्री को चिट्ठी तक लिख दी है। चिट्ठी में सुझाव दिए हैं, किहड़े सुझाव दिए हैं, उन्होंने सुझावों पर चर्चा होगी। तो सवाल यह भी पूछा जाएगा कि उन्होंने सुझावों के नाल कितने कोई सियासत तो नहीं की जा रही, जां असल विच पंजाब के खजाने लिए संजीदगी दिखाई जा रही है। जे संजीदगी आम आदमी पार्टी के विधायक दिखा रहे हैं तो कि पंजाब सरकार दिखा पाएगी कि नहीं पाएगी। ये सारे सवाल होने के वड्डा सवाल इको पूछा जाएगा, कि शराब ने लुटिया पंजाब। सूबे में नजायज़ शराब दी फैक्ट्रियां फड़िया गई। इस तो अलावा सियासत इस ते बहुत मगी ते सियासत मगी ते मामला जिहड़ा वो मुख सकत्तर तक पहुँच गया। उस तो बाद सवाल बहुत सारे उठने शुरू हो गए तो हुण सवाल वड्डा इक्को बनता तो वह सवाल इस चर्चा में रखा जाएगा। पंजाब शराब ते पए सियासी रफड़ पिछे किहड़ियां कड़ियां जोड़न की लोड़ है, इस सवाल ते चर्चा करांगे। खास मेहमान साडा मौजूद है गया अमन अरोड़ा, जिहड़े विधायक ने आम आदमी पार्टी के सुनाम तो शहीद ऊधम सिंह की यह धरती है तो इतों ये विधायक ने ते पहला इन्हों का पिछोकड़ कांग्रेस नाल भी संबंधित रहा, पर अज जिस तरीके सवाल चुकते पे है उस दे नाल कांग्रेस पार्टी भी भाजड़ा पै चुकी है। तो इस करके अमन अरोड़ा नूं सद्दिया। अमन अरोड़ा दे नाल असी होर जिहड़े कांग्रेस के विधायक उन्होंने बिठाने की कोशिश की, असी तकरीबन 20 विधायकों को फोन किया तो उन्होंने जिहड़ा जवाब दिता तुहानूं दस दिंदा। 20 विधायकों का नाम गिणाउणा तां मेरे लिए मुश्किल है, तो वैसे मैं जदों कहूँगे मैं दस भी दूंगा। अमन अरोड़ा दे नाल कहिंदे असीं अपने रिश्ते नहीं खराब करना चाहुंदे, इसलिए नहीं बैठना चाहुंदे, तो जिहड़ा ये मुद्दा हैगा ये बड़ा संजीदा हैगा, इस मुद्दे ते असीं डिबेट में शामिल नहीं हो सकते। इस करके अमन अरोड़ा साडे नाल कल्ले मौजूद होणगे। अमन अरोड़ा तुहाडा बहुत स्वागत है सर। ਮਿਹਰਬਾਨੀ ਕੇਪੀ ਜੀ, ਤੁਹਾਡਾ ਵੀ ਸਾਰੇ ਚੈਨਲ ਦਾ ਸਾਰੇ ਸਰੋਤਾਵਾਂ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀਆਂ ਕਲਾਵਾਂ ਵਿੱਚ ਰੱਖੇ ਜੀ ਹਮੇਸ਼ਾ। ਚਲੋ ਬਹੁਤ ਸ਼ੁਕਰੀਆ ਅਮਰ ਅਰੋੜਾ ਜੀ, ਤੁਹਾਡੀ ਫਤਿਹ ਵੀ ਕਬੂਲ ਹੈ ਤੇ ਤੁਹਾਡੀਆਂ ਦੁਆਵਾਂ ਵੀ ਕਬੂਲ ਹੈ। ਅਮਰ ਅਰੋੜਾ ਤੁਸੀਂ ਇਹ ਕਿਹੜਾ ਮੁੱਦਾ ਛੇੜ ਲਿਆ, ਤੁਹਾਡੇ ਨਾਲ ਰਿਸ਼ਤੇ ਖਰਾਬ ਹੋਣ ਤੋਂ ਵੀ ਵਿਧਾਇਕ ਡਰਨ ਲੱਗ ਪਏ ਹੈ ਤੇ ਤੁਹਾਡੀ ਚਿੱਠੀ ਦਾ ਜਵਾਬ ਹੈ ਕਦੋਂ ਮਿਲ ਜਾਏਗਾ? ਦੇਖੋ ਇਸ ਤਰ੍ਹਾਂ ਕਿ ਤੁਸੀਂ ਮੈਨੂੰ ਨਹੀਂ ਪਤਾ ਤੁਸੀਂ ਕਿਹੜੇ 20 ਵਿਧਾਇਕਾਂ ਦੀ ਗੱਲ ਕਰਦੇ ਹੋ। ਇਹ ਤਾਂ ਕਹਿੰਦੇ ਤਾਂ ਨਾਮ ਗਿਣਾਉਣੇ ਸ਼ੁਰੂ ਕਰ ਦੇਵਾਂ ਅਮਰ ਅਰੋੜਾ, ਫਿਰ ਟਾਈਮ ਵੇਸਟ ਹੋਊਗਾ। रिश्ते खराब हो जाए गल कि मेरी आदत है हमेशा सही सुथरी साफ सुची जी गल कहने दी, चाहे किसी दे लगे गिटे चाहे लगे गोडे, मैं उदों तक गल कहना नहीं है जो मेरे तक तत्थ ने जिहड़े रिसर्च की है। इसे करके कैप्टन अमरिंदर सिंह जी ने चिट्ठी लिखी है कि जे तुहानू नहीं पता हैगा एज सीएम होने के नाते या एज एक्साइज एंड टैक्सेशन मिनिस्टर होने के नाते या तुहानू तुहाडे डिपार्टमेंट के मुलाजम अफसर नहीं दसते हैगे ते मैं तुहानू दस दिना भी यह जिहड़ा शराब का नकली धंधा चल रहा है एक किवें उजागर हो सकता है, किवें दुध दुध पानी का किया जा सकता है। सो उस वास्ते मैं बड़े डिटेल्ड स्टडी करके मैं ये लैटर लिखी अज ते शायद इसे करके मेरे सत्कारयोग भी कांग्रेसी MLA वीर वो शायद उन्होंने आना मुनासिब नहीं समझा होगा कि क्योंकि अज समुची की समुची कांग्रेस पार्टी को पंजाब सरकार को केपी जी इन्हां गल्लां का जवाब ही कोई नहीं है कि क्यों अज उन्हां दी गोदी दे विच बैठा, क्यों कैप्टन अमरिंदर सिंह दी नक्क दे थले जिहड़ा ये शराब माफिया दिन पर दिन वाधा फुलदा जा रहा है, क्यों बुलंदियां वल जा रहा है, कोई जवाब ही नहीं उन्हां कोल। शायद इस करके वह कतरा गए होणगे मेरे सामने बैठे। अमर अरोड़ा तुहानूं लगता है कि सीएम नूं नहीं पता होगा जां जिहड़े आबकारी महकमा देख रहे आ उन्हां अफसरां नूं नहीं पता होगा, तुहानूं लगता है कि नहीं पता होगा उन्हां नूं? नहीं नहीं केपी जी इस तरह नहीं हुंदा हुंदा है, देखो पता तो अफसर महकमे वाले सारा कुछ ही पता है। कैप्टन अमरिंदर सिंह भी मोटा मोटा पता है कि केड़े केड़े बंदे उन्होंने चाहे कोई MLA ने चाहे कांग्रेस के लीडर ने चाहे जेड़े अफसर ने वो इनवॉल्व ने, पता उन्होंने सारा कुछ है। तो इस करके नहीं क्योंकि सारिया उन्होंने खब्बिया सज्जिया बाहां ने, और कैप्टन अमरिंदर सिंह का मैं समझता कि हुण वो जिहड़े पंजाब नू एक रिमोट दे नाल चलाउण दी कोशिश कर रहे हैं, ड्राइवरलैस ते डायरैक्शनलैस गड्डी दे वांगू पंजाब चल रहे हैं,
ਸੋ ਇਸ ਕਰਕੇ ਉਹਨਾਂ ਦਾ ਇੰਟਰਸਟ ਹੀ ਕੋਈ ਨਹੀਂ ਹੈ ਕੋਈ ਲੁੱਟੀ ਜਾਂਦੇ ਲੁੱਟੀ ਜਾਵੇ ਉਹ 2002 ਤੋਂ 7 ਵਾਲੇ ਕੈਪਟਨ ਸਾਹਿਬ ਤਾਂ ਰਹੇ ਨਹੀਂ ਹੈਗੇ ਤੇ ਦੂਜੀ ਗੱਲ ਜੇ ਉਹਨਾਂ ਨੂੰ ਪਤਾ ਨਹੀਂ ਹੈਗਾ ਤੇ ਦੈਟ ਮੀਨਸ ਉਹ ਇਨਡਿਫਰੈਂਟ ਐਟੀਟਿਊਡ ਹੈ ਉਹਨਾਂ ਦਾ ਪੰਜਾਬ ਦਾ ਇੰਟਰਸਟ ਹੀ ਕੋਈ ਨਹੀਂ ਹੈਗਾ ਤੇ ਜਾਂ ਇਨਕੰਪੀਟੈਂਟ ਨੇ ਤਿੰਨਾਂ ਸਿਚੁਏਸ਼ਨਾਂ ਦੇ ਵਿੱਚ ਜ਼ਿੰਮੇਵਾਰੀ ਹੈ ਜਿਹੜੀ ਉਹ ਕੈਪਟਨ ਅਮਰਿੰਦਰ ਸਿੰਘ ਦੀ ਬਣਦੀ ਹੈ ਜੇ ਉਹ ਰੋਕ ਨਹੀਂ ਰਹੇ ਹੈਗੇ ਰੋਕ ਨਹੀਂ ਸਕਦੇ ਹੈਗੇ ਜਾਂ ਰੋਕਣਾ ਨਹੀਂ ਚਾਹੁੰਦੇ ਹੈਗੇ ਤੇ ਤਿੰਨਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਜ਼ਿੰਮੇਵਾਰੀ ਹੈ ਤੇ ਉਹਨਾਂ ਨੂੰ ਜਵਾਬ ਪੰਜਾਬ ਨੂੰ ਦੇਣਾ ਪਊਗਾ ਜੇ ਨਹੀਂ ਕਰ ਸਕਦੇ ਹੈਗੇ ਦੈਨ ਹੀ ਸ਼ੁਡ ਸਟੈਪ ਡਾਊਨ ਕਾਂਗਰਸ ਦੇ ਵਿੱਚ ਹੋਰ ਕੰਪੀਟੈਂਟ ਬੰਦੇ ਬਥੇਰੇ ਨੇ ਕਿਸੇ ਨੂੰ ਸੋਨੀਆ ਗਾਂਧੀ ਟੇਕ ਓਵਰ ਕਰਾ ਦੇ ਬਟ ਇਹ ਜਿਹੜੀ ਲੁੱਟ ਚੱਲ ਰਹੀ ਹੈ ਲੰਮੇ ਸਮੇਂ ਤੋਂ ਇਹ ਅੱਜ ਤੋਂ ਬਾਅਦ ਪੰਜਾਬੀਆਂ ਨੂੰ ਮਨਜ਼ੂਰ ਨਹੀਂ ਹੈ ਅਮਰ ਅਰੋੜਾ ਜੀ ਕੰਪੀਟੈਂਟ ਬੰਦੇ ਤੁਹਾਨੂੰ ਕਿਹੜੇ ਲੱਗਦੇ ਆ ਕਾਂਗਰਸ ਵਿੱਚ ਹੋਰ ਨਹੀਂ ਇਹ ਦੇਖੋ ਮੈਂ ਕਿਉਂ ਕਹਾਂ ਜੀ ਇਹ ਤਾਂ ਕਾਂਗਰਸ ਦਾ ਆਪਦਾ ਪ੍ਰੈਰੋਗੇਟਿਵ ਹੈ ਪਰ ਜਿਸ ਤਰੀਕੇ ਦੇ ਨਾਲ 3 ਸਾਲਾਂ ਦੀ ਗਵਰਨੈਂਸ ਦੇਖੀ ਆਪਾਂ ਕੈਪਟਨ ਅਮਰਿੰਦਰ ਸਿੰਘ ਦੀ ਮੈਂ ਤੁਸੀਂ ਔਰ ਮੇਰੇ ਖਿਆਲ ਦੇ ਵਿੱਚ ਸਮੁੱਚਾ ਪੰਜਾਬ ਜਿਸ ਤਰੀਕੇ ਦੇ ਨਾਲ ਉਹਨਾਂ ਨੇ 2002 ਤੋਂ ਲੈ ਕੇ 7 ਤੱਕ ਉਹ ਜੇ ਮੈਂ 2-3 ਗੱਲਾਂ ਕਰਾਉਂਗਾ ਪੀਪੀਐਸਸੀ ਦੇ ਚੇਅਰਮੈਨ ਸਿੱਧੂ ਨੂੰ ਰਵੀ ਸਿੱਧੂ ਨੂੰ ਜਿਸ ਤਰੀਕੇ ਨਾਲ ਫੜ ਕੇ ਅੰਦਰ ਕੀਤਾ ਬਾਦਲ ਪਰਿਵਾਰ ਦੇ ਉੱਪਰ ਉਹਨਾਂ ਨੇ ਐਲੀਗੇਸ਼ਨ ਲਾਏ ਕਿ ਬਹੁਤ ਵੱਡੇ ਘਪਲੇ ਕੀਤੇ ਨੇ ਮੈਂ ਉਹਨੂੰ ਵੈਂਡੈਟਾ ਹੈ ਜਾਂ ਸਹੀ ਹੈ ਮੈਂ ਉਸ ਦੀ ਡਿਟੇਲ ਦੇ ਵਿੱਚ ਨਹੀਂ ਜਾਂਦਾ ਹੈਗਾ ਪਰ ਸਖਤ ਕਦਮ ਲਿਆ ਉਸ ਤੋਂ ਬਾਅਦ ਜਿਸ ਤਰੀਕੇ ਨਾਲ ਪੰਜਾਬ ਦੇ ਪਾਣੀਆਂ ਦੇ ਮਸਲੇ ਦੇ ਉੱਪਰ ਸਟੈਂਡ ਲਏ ਉਹ ਜਿਹੜੀ ਸਟੇਟਸਮੈਨ ਵਾਲੀ ਸਪਿਰਿਟ ਕੈਪਟਨ ਅਮਰਿੰਦਰ ਸਿੰਘ ਦੇ ਵਿੱਚ ਸੀਗੀ ਉਹ ਤਾਂ ਅੱਜ ਕਿਤੇ ਨਜ਼ਰ ਹੀ ਨਹੀਂ ਆ ਰਹੀ ਹੈਗੀ ਔਰ ਮੈਂ ਇਹ ਕਹਿਣ ਵਾਲਾ ਕੌਣ ਉਹ ਦੂਜੀ ਪਾਰਟੀ ਹੈ ਮੇਰੇ ਸਾਰੇ ਸਤਿਕਾਰਯੋਗ ਨੇ 80-82 ਜਿੰਨੇ MLA ਹੈਗੇ ਇਹ ਉਹ ਦੇਖਣ ਉਹਨਾਂ ਦੀ ਲੀਡਰਸ਼ਿਪ ਦੇਖੇ ਮੈਂ ਨੇਮਿੰਗ ਕਿਉਂ ਕਰਾਂ ਜੀ ਨਹੀਂ ਉਦੋਂ ਅਮਰ ਅਰੋੜਾ ਕਾਂਗਰਸ ਪਾਰਟੀ ਵਿੱਚ ਸੀ ਇਸ ਲਈ ਕੈਪਟਨ ਅਮਰਿੰਦਰ ਸਿੰਘ ਤੁਹਾਨੂੰ ਚੰਗੇ ਲੱਗਦੇ ਸੀ ਜਾਂ ਕੈਪਟਨ ਅਮਰਿੰਦਰ ਸਿੰਘ ਦਾ ਉਹ ਦੌਰ ਆ 2002 ਤੋਂ 2007 ਵਾਲਾ ਉਹ ਅੱਜ ਵੀ ਅਮਰ ਅਰੋੜਾ ਨੂੰ ਵਧੀਆ ਲੱਗਦਾ ਨਹੀਂ ਮੈਂ ਅੱਜ ਵੀ ਮੰਨਦਾ ਜੀ ਕਿ ਉਹ ਜਿਹੜਾ 2002 ਤੋਂ 2007 ਦਾ ਦੌਰ ਸੀਗਾ ਉਹ ਇੱਕ ਸਟੇਟਸਮੈਨ ਵਾਲਾ ਸੀਗਾ ਜਿਹੜੀ ਕੰਮ ਕਰਨ ਦੀ ਸ਼ੈਲੀ ਸੀਗੀ ਉਹ ਕੈਪਟਨ ਅਮਰਿੰਦਰ ਸਿੰਘ ਦੀ ਆਲਮੋਸਟ ਇਸੇ ਤਰੀਕੇ ਦੀ ਸੀਗੀ ਵੀ ਕਿਸੇ ਨੂੰ ਮਿਲਦੇ ਮੁਲਦੇ ਨਹੀਂ ਹੈਗੇ ਘੱਟਵਾਦੀ ਉਦੋਂ ਵੀ ਅਫਸਰਾਂ ਦੇ ਰਾਹੀਂ ਚਲਾਉਂਦੇ ਸੀਗੇ ਪਰ ਐਟਲੀਸਟ ਉਦੋਂ ਰਵੀ ਸਿੱਧੂ ਨੂੰ ਫੜ ਕੇ ਇੱਕ ਮੈਸੇਜ ਤਾਂ ਦਿੱਤਾ ਨਾ ਕਰਪਸ਼ਨ ਦੇ ਅਗੇਂਸਟ ਕਿ ਮੈਂ ਕਰਪਸ਼ਨ ਬਰਦਾਸ਼ਤ ਨਹੀਂ ਕਰਨੀ ਹੈਗੀ ਹੁਣ ਤਾਂ ਇਹਨਾਂ ਦੀ ਗੋਦੀ ਦੇ ਵਿੱਚ ਬੈਠੇ ਸਰ ਉਦੋਂ ਸ਼ਰਾਬ ਮਾਫੀਆ ਨਹੀਂ ਉਦੋਂ ਸ਼ਰਾਬ ਮਾਫੀਆ ਜਿਉਂਦਾ ਨਹੀਂ ਸੀਗਾ ਅਮਰ ਅਰੋੜਾ ਉਦੋਂ ਸ਼ਰਾਬ ਮਾਫੀਆ ਨਹੀਂ ਸੀਗਾ 2002 ਤੋਂ 2007 ਦੇ ਵਿਚਾਲੇ ਨਹੀਂ ਦੇਖੋ ਉਦੋਂ ਇੰਨੇ ਵੱਡੇ ਪੱਧਰ ਦੇ ਉੱਪਰ ਕਦੇ ਗੱਲਾਂ ਸਾਹਮਣੇ ਨਹੀਂ ਆਈਆਂ ਸੀਗੀਆਂ ਕੇਪੀ ਜੀ ਦੇਖੋ ਆਪਾਂ ਜੋ ਪੋਲਿਟਿਕਸ ਪਰਸੈਪਸ਼ਨ ਦੀ ਗੇਮ ਹੁੰਦੀ ਹੈ ਜਿਹੜੀ ਪਰਸੈਪਸ਼ਨ ਲੋਕਾਂ ਦੇ ਵਿੱਚ ਬਣ ਜਾਂਦੀ ਹੈ ਉਦੋਂ ਉਹ ਸ਼ਰਾਬ ਮਾਫੀਆ ਜਾਂ ਰੇਤ ਮਾਫੀਆ ਜਾਂ ਬਿਜਲੀ ਮਾਫੀਆ ਆਪਾਂ ਇਹ ਗੱਲਾਂ ਉਦੋਂ ਇੰਨੇ ਵੱਡੇ ਪੱਧਰ ਦੇ ਉੱਪਰ ਨਹੀਂ ਸੁਣਦੇ ਸੀਗੇ ਉਦੋਂ ਬਦਲੀਆਂ ਦੇ ਵਿੱਚ ਪੋਸਟਿੰਗਾਂ ਦੇ ਵਿੱਚ ਟ੍ਰਾਂਸਫਰਾਂ ਦੇ ਵਿੱਚ ਜਿਹੜੀ ਕਰਪਸ਼ਨ ਹੈ ਉਹ ਚੱਲਦੀ ਸੀਗੀ ਜੋ ਉਦੋਂ ਸੁਣਦੇ ਸੀਗੇ ਆਪਾਂ ਲੋਕ ਤੇ ਇਹ ਵੀ ਠੀਕ ਹੈ ਇਸ 'ਚ ਮੈਂ ਕਹਿਣ ਦੇ ਵਿੱਚ ਮੈਨੂੰ ਕੋਈ ਸੰਗ ਨਹੀਂ ਹੈ ਕਿ 2002 ਤੋਂ 7 ਦੇ ਵਿੱਚ ਹੀ ਪੌਂਟੀ ਚੱਡਾ ਹੋਣਾ ਨੂੰ ਉਹਨਾਂ ਦੇ ਗਰੁੱਪ ਨੂੰ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਵਿੱਚ ਲੈ ਕੇ ਪਰ ਉਦੋਂ ਤਰਕ ਇਹ ਸੀਗਾ ਕਿ ਜੇ ਵੱਡੇ ਪਲੇਅਰ ਆਉਣਗੇ ਤਾਂ ਸ਼ਾਇਦ ਬਿਜ਼ਨਸ ਹੈ ਜਿਹੜਾ ਉਹ ਰਿਫਾਈਨ ਹੋ ਜਾਏਗਾ ਔਰ ਸਟੇਟ ਨੂੰ ਮਾਲੀਆ ਵੱਧ ਜਾਏਗਾ ਪਰ ਅੱਜ ਜਿਸ ਤਰੀਕੇ ਦੇ ਨਾਲ ਸਿਆਸੀ ਜਮਾਤ ਅਫਸਰ ਡਿਸਟਿਲਰੀਆਂ ਦੇ ਮਾਲਕ ਠੇਕੇਦਾਰ ਮਾਫੀਆ ਸਾਰਾ ਘਿਓ ਖਿਚੜੀ ਹੋਇਆ ਪਿਆ ਹੈ ਚਲੋ ਮੈਂ ਇੱਕ ਛੋਟਾ ਜਿਹਾ ਬ੍ਰੇਕ ਲਊਂਗਾ ਅਮਰੋੜਾ ਵਾਪਸ ਆਊਂਗਾ ਤੁਹਾਡੇ ਕੋਲੇ ਤੁਸੀਂ ਜਿਹੜੀ ਚਿੱਠੀ ਵਿੱਚ ਸੁਝਾਅ ਲਿਖੇ ਆ ਉਹਨਾਂ ਦਾ ਵੀ ਜ਼ਿਕਰ ਹੋਵੇਗਾ ਤੇ ਅਮਰੋੜਾ ਨੂੰ ਇਹ ਹਿੰਮਤ ਕਿਵੇਂ ਮਿਲਦੀ ਪਈ ਆ ਅਮਰੋੜਾ ਦਾ ਕੋਈ ਇਹਦਾ ਸਿਆਸੀ ਮੁਫਾਦ ਤਾਂ ਨਹੀਂ ਹੈਗਾ ਜਾਂ ਅਮਰੋੜਾ ਨੂੰ ਇਹ ਲੱਗਦਾ ਕਿ ਹੁਣ ਕਾਂਗਰਸ ਦੇ ਵਿਧਾਇਕ ਹੈ ਜਿਹੜੇ ਉਹ ਇਸ ਪੂਰੀ ਲੜਾਈ ਦੇ ਵਿੱਚ ਕੁੱਦੇ ਹੋਏ ਆ ਤੇ ਹੁਣ ਮੌਕਾ ਹੈਗਾ ਕਿ ਇਹ ਸਾਰੇ ਮੁੱਦਿਆਂ ਨੂੰ ਚੱਕ ਕੇ ਰੱਖਿਆ ਜਾਵੇ ਇਹ ਸਾਰੇ ਮੁੱਦੇ ਤਾਂ ਨਹੀਂ ਕਿਤੇ ਪੰਜਾਬ ਦੀ ਲੁੱਟ ਦੇ ਵਿਚਾਲੇ ਇੱਕ ਸਿਆਸਤ ਨੂੰ ਜਨਮ ਤਾਂ ਨਹੀਂ ਦੇ ਰਹੇਗੇ ਸਾਰੇ ਸਵਾਲ ਹੋਣਗੇ ਜ਼ਰੂਰ ਬ੍ਰੇਕ ਤੋਂ ਵਾਪਸ ਆ ਰਹੇ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਚਰਚਾ ਦੇ ਵਿੱਚ ਪੰਜਾਬ ਵਿੱਚ ਸ਼ਰਾਬ ਤੇ ਪਏ ਸਿਆਸੀ ਰਫੜ ਪਿੱਛੇ ਕਿਹੜੀਆਂ ਕੜੀਆਂ ਜੋੜਨ ਦੀ ਲੋੜ ਆ ਅਮਰ ਅਰੋੜਾ ਇੱਕ ਤਾਂ ਮੈਨੂੰ ਇਹ ਦੱਸੋ ਵੀ ਤੁਹਾਡੇ ਤੇ ਸਵਾਲ ਇਹ ਚੁੱਕਦੇ ਪਏ ਆ ਕਿ ਤੁਸੀਂ ਆਪਦੀ ਸਿਆਸਤ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਚਮਕਾਉਣ ਦੇ ਲਈ ਇਹ ਮੁੱਦੇ ਚੱਕ ਰਹੇ ਹੋ ਦੂਜਾ ਸਵਾਲ ਮੇਰਾ ਇਹ ਹੈ ਅਮਰ ਅਰੋੜਾ ਕਿ ਕਾਂਗਰਸੀ ਵਿਧਾਇਕਾਂ ਨੇ ਇਹ ਸਾਰੇ ਮੁੱਦੇ ਨੂੰ ਹੁਣ ਹਾਈਲਾਈਟ ਕੀਤਾ ਅਤੇ ਅਮਰ ਅਰੋੜਾ ਚਾਹੁੰਦੇ ਆ ਕਿ ਵਿਰੋਧੀ ਧਿਰ ਹੋਣ ਦੇ ਨਾਤੇ ਮੈਂ ਹਾਈਲਾਈਟ ਹੋ ਜਾਵਾਂ ਅਮਰ ਅਰੋੜਾ ਦੇਖੋ ਇਸ ਤਰ੍ਹਾਂ ਕਿ ਪਹਿਲਾਂ ਜਿਹੜਾ ਤੁਸੀਂ ਨਾਮ ਰੱਖਿਆ ਕਿ ਕਿਹੜੀ ਸ਼ਰਾਬ ਨੇ ਲੁੱਟਿਆ ਪੰਜਾਬ ਮੈਂ ਸਮਝਦਾ ਕਿ ਵੱਡੇ ਸਾਹਿਬ ਦੀ ਵੱਡੇ ਜਨਾਬ ਦੀ ਸ਼ਰਾਬ ਨੇ ਲੁੱਟਿਆ ਪੰਜਾਬ ਪਹਿਲਾਂ ਤਾਂ ਜਵਾਬ ਇਹਦਾ ਇਹ ਹੈ ਜੀ ਦੂਜੀ ਗੱਲ ਕੇਪੀ ਜੀ ਗੱਲ ਇਹ ਹੈ ਕਿ ਜਿਹੜੇ ਇਹ ਮੇਰੇ ਵੀਰ ਕਹਿ ਰਹੇ ਨੇ ਮੈਨੂੰ ਨਹੀਂ ਪਤਾ ਕੌਣ ਕਹਿ ਰਿਹਾ ਹੈ ਕਿ ਮੁੱਦਾ ਕਾਂਗਰਸ ਦੇ MLA ਚੱਕਿਆ ਮੈਂ ਤੁਹਾਨੂੰ ਭੇਜ ਦਿੰਦਾ 2018 ਦੇ ਵਿੱਚ 19 ਦੇ ਵਿੱਚ ਔਰ 20 ਦੇ ਵਿੱਚ ਮੈਂ ਜਿਹੜਾ ਪ੍ਰਾਈਵੇਟ ਮੈਂਬਰ ਬਿੱਲ ਹੈ ਕਾਰਪੋਰੇਸ਼ਨ ਬਣਾਉਣ ਦਾ ਜਿਹਦੇ ਬਾਰੇ ਨਵਜੋਤ ਸਿੰਘ ਸਿੱਧੂ ਵੀ ਜਿਹਦੇ ਬਾਰੇ ਪ੍ਰਗਟ ਸਿੰਘ ਜੀ ਵੀ ਸਾਰੇ ਕਹਿ ਰਹੇ ਨੇ ਹੁਣ
ਤੇ ਬਾਕੀ ਐਮਐਲਏ 12 ਕਹਿ ਰਹੇ ਨੇ ਕਿ ਲੁੱਟਿਆ ਜਾ ਰਿਹਾ ਪੰਜਾਬ। ਮੈਂ 3 ਸਾਲ ਲਗਾਤਾਰ ਪ੍ਰਾਈਵੇਟ ਮੈਂਬਰ ਬਿੱਲ ਦਿੰਦਾ ਰਿਹਾ ਕਾਰਪੋਰੇਸ਼ਨ ਬਣਾਉਣ ਦੇ ਲਈ, ਉਹ ਚ ਉਹਦਾ ਕੀ ਖਾਖਾ ਹੋਣਾ ਚਾਹੀਦਾ ਕਾਰਪੋਰੇਸ਼ਨ ਦਾ, ਉਹ ਵੀ ਦਿੰਦਾ ਰਿਹਾ। ਤੇ ਉਸ ਸਮੇਂ ਪੰਜਾਬ ਸਰਕਾਰ ਦੇ ਸਪੀਕਰ, ਪੰਜਾਬ ਵਿਧਾਨ ਸਭਾ, ਉਹ ਉਹਨੂੰ ਡਸਟਬਿਨ ਦੇ ਵਿੱਚ ਸਿੱਟਦੇ ਰਹੇ ਨੇ, ਮੇਰੀ ਕਿਸੇ ਨੇ ਗੱਲ ਹੀ ਨਹੀਂ ਸੁਣਨ ਦੀ ਕੋਸ਼ਿਸ਼ ਕੀਤੀ ਹੈਗੀ। ਜਦੋਂ ਅੱਕ ਕੇ ਥੱਕ ਕੇ ਜਦੋਂ ਇਹਨਾਂ ਨੇ ਇਸ ਸਾਲ 2020 ਦੇ ਵਿੱਚ ਵੀ ਇਹ ਮੇਰਾ ਬਿੱਲ ਐਕਸੈਪਟ ਨਹੀਂ ਕੀਤਾ ਹੈਗਾ, ਤੇ ਫਿਰ ਮੈਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀਗੀ ਫੈਬਰੀ 2020 ਦੇ ਵਿੱਚ, 1.5 ਘੰਟੇ ਦੀ ਪ੍ਰੈਸ ਕਾਨਫਰੰਸ ਸੀਗੀ, ਤੇ ਮੇਰੇ ਕੋਲੇ 300 ਪੇਜਾਂ ਦੀ ਆਰਟੀਆਈ ਦੇ ਰਾਹੀਂ ਮੈਂ ਖੁਲਾਸਾ ਕੀਤਾ ਸੀਗਾ। ਐਫਆਈਆਰ ਸੀਗੇ 2116, 9 ਮਹੀਨਿਆਂ ਦਾ ਰਿਕਾਰਡ ਬੜੀ ਮੁਸ਼ਕਿਲ ਨਾਲ ਕਢਾਇਆ ਸੀਗਾ, ਜਿਹਦੇ ਵਿੱਚ ਵੱਡੀਆਂ ਵੱਡੇ ਨਾਮ ਨੇ ਜਿਹੜੇ, ਚਾਹੇ ਮੌਜੂਦਾ ਸਰਕਾਰ ਦੇ ਨੇ, ਪਿਛਲੇ ਸਰਕਾਰਾਂ ਦੇ, ਉਹਨਾਂ ਦੀਆਂ ਡਿਸਟਿਲਰੀਆਂ ਦੇ, ਉਹਨਾਂ ਠੇਕੇਦਾਰ, ਸਾਰਿਆਂ ਦੇ ਨਾਮ ਬੋਲਦੇ ਸੀਗੇ। ਅੱਜ ਤੱਕ ਇਹਨੂੰ ਪਬਲਿਕ ਡੋਮੇਨ ਦੇ ਵਿੱਚ ਮੀਡੀਆ ਦੇ ਸਾਹਮਣੇ ਨਾ ਕੋਈ ਅਕਾਲੀ ਨਾ ਕੋਈ ਕਾਂਗਰਸੀ ਅੱਜ ਤੱਕ ਕੋਈ ਨਹੀਂ ਲੈ ਕੇ ਆਇਆ। ਜੇ ਕੋਈ ਲੈ ਕੇ ਆਇਆ ਤਾਂ ਆਮ ਆਦਮੀ ਪਾਰਟੀ ਦਾ ਇੱਕ ਛੋਟਾ ਜਿਹਾ ਸਿਪਾਹੀ ਹੈ ਜਿਹੜਾ ਤੁਹਾਡੇ ਸਾਹਮਣੇ ਬੈਠਾ, ਉਹ ਲੈ ਕੇ ਆਇਆ। ਹੁਣ ਕਿਉਂਕਿ ਇਹਨਾਂ ਦੇ ਰੱਫੜ ਪੈ ਗਏ ਆਪਸ ਦੇ ਵਿੱਚ, ਹੁਣ ਇਹਨਾਂ ਨੂੰ ਲੱਗਦਾ, ਇਹ ਕਹਿ ਰਹੇ ਨੇ ਕਿ ਜੇ ਅਮਨ ਅਰੜਾ ਦੀ ਸਿਆਸਤ ਆਮ ਆਦਮੀ ਪਾਰਟੀ ਚਮਕਾਉਣੀ ਚਾਹੁੰਦਾ, ਮੈਂ ਇਹਨਾਂ ਨੂੰ ਦੱਸਣੀ ਚਾਹੁੰਦਾ ਮੈਨੂੰ ਆਪਦੀ ਸਿਆਸਤ ਚਮਕਾਉਣ ਦੀ ਕਿਸੇ ਮੂਹਰੇ ਲੋੜ ਨਹੀਂ ਹੈਗੀ, ਨੰਬਰ 1। ਨੰਬਰ 2, ਜੇ ਉਹ ਅਜਿਹੀਆਂ ਠੱਗੀਆਂ, ਠੋਰੀਆਂ, ਲੁੱਟਾਂ, ਅਜਿਹੇ ਮਾਫੀਆ ਨੂੰ ਐਕਸਪੋਜ਼ ਕਰਨ ਨੂੰ ਉਹ ਸਿਆਸਤ ਕਹਿੰਦੇ ਨੇ, ਤੇ ਮੈਂ ਸਮਝਦਾ ਕਿ ਮੈਂ ਤਾਂ ਇਹੀ ਸਿਆਸਤ ਹੈ ਜਿਹੜੀ KPG ਬਾਂਹ ਖੜੀ ਕਰਕੇ ਕਹਿਣਾ, ਕਿਸੇ ਨੂੰ ਚੰਗੀ ਲੱਗੇ, ਕਿਸੇ ਨੂੰ ਮਾੜੀ ਲੱਗੇ, ਮੈਂ ਤਾਂ ਇਹੀ ਸਿਆਸਤਾਂ ਨੇ ਜਿਹੜੀਆਂ ਇਹ ਸਾਰੀ ਉਮਰ ਕਰੂੰਗਾ, ਕਿਸੇ ਨੂੰ ਚੰਗੀ ਲੱਗੇ ਮਾੜੀ ਲੱਗੇ ਕੋਈ ਵਹਿਮ ਨਹੀਂ ਹੈਗਾ, ਇਹੀ ਕਰਦੇ ਆਇਆ ਤੇ ਇਹੀ ਕਰਦੇ ਰਹਾਂਗੇ, ਇਹੀ ਸਿਆਸਤ ਹੋਣੀ ਚਾਹੀਦੀ ਹੈ। ਮੈਂ ਇਹਨਾਂ ਵਾਂਗੂ ਨਾ ਬੱਸਾਂ ਦੇ ਪਰਮਿਟ ਲੈਣੇ, ਨਾ ਸ਼ਰਾਬ ਦੇ ਠੇਕੇ ਲੈਣੇ ਨੇ, ਨਾ ਰੇਤੇ ਦੀਆਂ ਖੱਡਾਂ ਲੈਣੀਆਂ ਨੇ, ਤੇ ਨਾ ਡਿਸਟਿਲਰੀਆਂ ਪਾਉਣੀਆਂ ਨੇ, ਪਰ ਜੇ ਇਹੀ ਸਿਆਸਤ ਹੈ ਤਾਂ ਇਹੀ ਸਿਆਸਤ ਅਮਨ ਅਰੋੜਾ ਕਰਦਾ ਰਹੂਗਾ ਸਾਰੀ ਉਮਰ। ਅਮਨ ਅਰੋੜਾ ਉਹ ਦੱਬੀ ਜ਼ਬਾਨ ਦੇ ਵਿੱਚ ਜਿਹੜਾ ਸਵਾਲ ਰੱਖ ਰਹੇ, ਹੋ ਸਕਦਾ ਤੁਹਾਨੂੰ ਇਹ ਸਵਾਲ ਪਸੰਦ ਨਾ ਆਵੇ, ਪਰ ਇਹ ਸਵਾਲ ਰੱਖਣਾ ਪਊਗਾ। ਹੁਣ ਜੇ ਤੁਸੀਂ ਇਹ ਗੱਲ ਕਰ ਰਹੇ ਹੋ, ਸਵਾਲ ਇਹ ਹੈਗਾ ਕਿ ਅਮਨ ਅਰੋੜਾ ਉਹ ਕਹਿ ਰਿਹਾ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਭਗਵੰਤ ਮਾਨ ਸ਼ਰਾਬ ਦੇ ਮੁੱਦੇ 'ਤੇ ਹਮੇਸ਼ਾ ਘਿਰੇ ਰਹਿੰਦੇ ਆ, ਅਤੇ ਅਮਨ ਅਰੋੜਾ ਨੇ ਉਹੀ ਮੁੱਦਾ ਚੱਕ ਕੇ ਆਪਦੇ ਪ੍ਰਧਾਨ ਨੂੰ ਵੀ ਕੋਰਨਰ ਕਰਨਾ ਅਤੇ ਆਪਦੀ ਸਿਆਸਤ ਨੂੰ ਵੀ ਚਮਕਾਉਣਾ। ਦੇਖੋ ਜੇ ਤੁਹਾਨੂੰ KPG ਜਿਹਨੇ ਵੀ ਕਹੀ ਹੈ, ਮੈਨੂੰ ਇਹ ਤੁਸੀਂ ਕਹਿੰਦੇ ਹੋ ਵੀ ਸਵਾਲ ਚੰਗਾ ਨਾ ਲੱਗੇ, ਮੈਨੂੰ ਇਹ ਸਵਾਲ ਤਾਂ ਬਹੁਤ ਵਧੀਆ ਤੁਹਾਡਾ ਘਿਓ ਵਰਗਾ ਮੈਨੂੰ ਸਵਾਲ ਲੱਗਿਆ, ਉਹ ਇਸ ਕਰਕੇ ਲੱਗਿਆ ਕਿਉਂਕਿ ਜਿਹੜੇ ਵੀ ਮੇਰੇ ਵੀਰ ਨੇ ਤੁਹਾਨੂੰ ਇਹ ਗੱਲ ਕਹੀ ਹੈ, ਜਿਹਦਾ ਵੀ ਨਜ਼ਰੀਆ ਹੈਗਾ ਇਹ, ਜੇ ਕਹਿਣ ਵਾਲੇ ਦਾ ਨਜ਼ਰੀਆ ਇੰਨਾ ਛੋਟਾ ਹੈ, ਦੇਖੋ ਤੁਸੀਂ ਕਿਸੇ ਦੀ ਪ੍ਰਾਈਵੇਟ ਲਾਈਫ ਨੂੰ ਤੁਸੀਂ ਆਪਦੀ ਪਬਲਿਕ ਰਿਸਪੋਂਸੀਬਿਲਿਟੀ ਦੇ ਨਾਲ ਮਿਕਸ ਨਹੀਂ ਕਰ ਸਕਦੇ ਹੈਗੇ, ਚਾਹੇ ਤੁਸੀਂ ਉਹ, ਚਾਹੇ ਮੈਂ, ਚਾਹੇ ਕੋਈ ਸਰੋਤ ਹੈ, ਚਾਹੇ ਭਗਵੰਤ ਮਾਨ ਹੈ, ਚਾਹੇ ਕੈਪਟਨ ਅਮਰਿੰਦਰ ਸਿੰਘ ਹੈ। ਜੇ ਕੋਈ ਪੀਂਦਾ ਹੈ ਤਾਂ ਆਪਦੇ ਪੈਸੇ ਦੀ ਪੀਂਦਾ, ਕਿਸੇ ਤੋਂ ਲੈ ਕੇ ਕੁਛ ਨੀ ਪੀਂਦਾ ਹੈਗਾ। ਪੰਜਾਬ ਦੇ ਵਿੱਚ ਹਰ ਸਾਲ 36 ਕਰੋੜ ਬੋਤਲਾਂ ਨੇ ਜਿਹੜੀਆਂ ਉਹ ਵਿਕ ਜਾਂਦੀਆਂ ਨੇ, KPG 36 ਦੀਆਂ 36 ਕਰੋੜ ਬੋਤਲਾਂ ਤਾਂ ਨਹੀਂ ਨਾ ਭਗਵੰਤ ਮਾਨ ਪੀ ਜਾਂਦਾ ਹੈਗਾ, ਪਰ ਸਵਾਲ ਇਹ ਹੈ ਕਿ ਲੋਕਾਂ ਦਾ ਪੈਸਾ ਇਹ ਅਗਲੇ ਦੀ ਆਪਦੀ ਪ੍ਰਾਈਵੇਟ ਲਾਈਫ ਹੈ, ਕਿਸੇ ਨੂੰ ਇਹ ਉਹਨੇ ਦੇਖਣਾ ਵੀ ਕਿਵੇਂ ਆਪਦੀ ਪ੍ਰਾਈਵੇਟ ਲਾਈਫ ਜੀਣੀ ਹੈ। ਪੰਜਾਬ ਦੇ ਲੋਕਾਂ ਦਾ ਪੈਸਾ ਇਹ ਲੋਕ ਜਿਹੜੇ ਮਾਫੀਆ ਦੇ ਦੀ ਪੁਸ਼ਤ ਪਨਾਹੀ ਕਰਦੇ ਨੇ, ਪੰਜਾਬ ਦੇ ਲੋਕਾਂ ਦੀ ਮਿਹਨਤ ਦਾ 5-6 ਹਜ਼ਾਰ ਕਰੋੜ ਰੁਪਏ ਲੁੱਟ ਕੇ ਲੈ ਜਾਂਦੇ ਨੇ, ਦਾਰੂ ਪੀਣ ਵਾਲਾ ਚੰਗਾ ਕਿ ਪੰਜਾਬ ਦੇ ਲੋਕਾਂ ਦੇ ਪੈਸੇ ਨੂੰ ਲੁੱਟਣ ਵਾਲਾ ਚੰਗਾ, ਇਹ ਪੰਜਾਬ ਦੇ ਲੋਕ ਆਪੇ ਹਿਸਾਬ ਲਾ ਲੈਣ। ਅਮਨ ਜੀ ਮੈਂ ਸਵਾਲ ਸੌਖਾ ਕਰ ਦਿੰਦਾ, ਇਹ ਸਵਾਲ ਦਾ ਜਿਹੜਾ ਕਨੈਕਸ਼ਨ ਆ ਉਹ ਜਾ ਕੇ ਜੁੜਦਾ ਕਿ ਅਮਨ ਅਰੋੜਾ ਜਾਂ ਤਾਂ LOP ਬਣਨਾ ਚਾਹੁੰਦੇ ਆ ਜਾਂ ਪਾਰਟੀ ਦੇ ਪ੍ਰਧਾਨ ਬਣਨਾ ਚਾਹੁੰਦੇ ਆ। ਮੈਂ ਅੱਜ ਤੁਹਾਡੇ ਚੈਨਲ ਦੇ ਉੱਪਰ ਜੇ ਕਹੋ 4 ਲਾਈਨਾਂ ਤੁਹਾਨੂੰ ਲਿਖ ਕੇ ਵੀ ਦੇ ਦੇਣਾ, ਡਿਕਲੇਅਰ ਕਰਦਾ ਨਾ ਮੈਨੂੰ ਪ੍ਰਧਾਨਗੀ ਦੀ ਲੋੜ ਹੈ, ਨਾ ਮੈਨੂੰ LOPship ਦੀ ਲੋੜ ਹੈ। ਮੈਂ ਅੱਜ ਤੱਕ ਆਪਦਾ ਕਰਮ ਕੀਤਾ, ਮਿਹਨਤ ਕੀਤੀ ਹੈ, ਬਿਨਾਂ ਜੋ ਮਿਲਿਆ ਬਿਨਾਂ ਮੰਗੇ ਮਿਲਿਆ ਨਾ। ਮੈਨੂੰ ਮੇਰੀ ਪਾਰਟੀ ਨੇ ਇੰਨਾ ਮਾਣ ਸਤਿਕਾਰ ਦਿੱਤਾ, ਮੈਨੂੰ ਮੇਰੀ ਪਾਰਟੀ, ਮੈਂ ਨਹੀਂ ਗਿਆ ਪਾਰਟੀ ਕੋਲ, ਅੱਜ ਤੋਂ 4 ਸਾਲ ਪਹਿਲਾਂ ਮੇਰੀ ਪਾਰਟੀ ਮੈਨੂੰ ਆ ਕੇ ਘਰੋਂ ਆ ਕੇ ਲੈ ਕੇ ਗਈ, ਮੇਰੀ ਪਾਰਟੀ ਨੇ ਮੈਨੂੰ ਟ੍ਰੇਡ ਵਿੰਗ ਦਾ ਪ੍ਰਧਾਨ ਬਣਾਇਆ, ਮੇਰੀ ਪਾਰਟੀ ਨੇ ਮੈਨੂੰ MLA ਬਣਾਇਆ, ਮੇਰੀ ਪਾਰਟੀ ਨੇ ਮੈਨੂੰ ਕੋ ਪ੍ਰੈਜ਼ੀਡੈਂਟ ਬਣਾਇਆ, ਮੈਨੂੰ ਮੇਰੀ ਪਾਰਟੀ ਨੇ ਫਿਰ ਪਿਛਲੇ ਸਾਲ ਚੇਅਰਮੈਨ ਬਣਾਇਆ, ਮੈਨੂੰ ਨਾ ਮੈਂ ਅੱਜ ਤੱਕ ਕਾਲ ਦੇ ਵਾਸਤੇ ਕੁਛ ਮੰਗਿਆ ਤੇ ਨਾ ਮੰਗਣਾ। ਹਾਂ, ਕੰਮ ਹੈ ਜਿਹੜਾ, ਕਰਮ ਹੈ ਜਿਹੜਾ, ਆਪਦੀ ਡਿਊਟੀ ਹੈ ਜਿਹੜੀ, ਉਹ ਤਨੋ ਮਨੋ ਧਨੋ ਪਹਿਲਾਂ ਵੀ ਕਰਦੇ ਆਏ ਤੇ ਕਰਦੇ ਰਹਾਂਗੇ। ਜੇ ਪਾਰਟੀ ਕਹੂਗੀ ਵੀ ਪ੍ਰਧਾਨ ਬਣਨਾ ਜਾਂ ਇੱਕ ਬੂਥ ਲੈਵਲ ਦਾ ਵਰਕਰ ਬਣਨਾ, ਜਿਹਦੀ ਜ਼ਿੰਮੇਵਾਰੀ ਦਰੀਆਂ ਚੱਕਣ ਦੀ ਹੋਊਗੀ ਜਾਂ ਪੋਸਟਰ ਲਾਉਣ ਦੀ ਹੋਊਗੀ, ਮੈਨੂੰ ਮੇਰੀ ਪਾਰਟੀ, ਮੇਰਾ ਲੀਡਰ ਅਰਵਿੰਦ ਕੇਜਰੀਵਾਲ ਜੋ ਕਹਿਣਗੇ ਮੈਨੂੰ ਸਿਰ ਮੱਥੇ ਪ੍ਰਵਾਨ ਹੋਊਗੀ। ਅਮਨ ਅਰੋੜਾ ਨੂੰ ਕਦੇ ਮਹਿਸੂਸ ਹੁੰਦਾ ਨਿੱਜੀ ਤੌਰ ਤੇ ਕਿ ਅਮਨ ਅਰੋੜਾ ਜਿੰਨੀ ਇੰਟੈਲੀਜੈਂਸੀ ਨਾਲ ਜਾਂ ਜਿੰਨੇ ਵਧੀਆ ਤਰੀਕੇ ਨਾਲ ਫੈਕਟਸ ਇਕੱਠੇ ਕਰਦੇ ਪਏ ਆ,
उस सब के बावजूद अमन अरोड़ा नूं उन्नी तरजीह नहीं मिलेगी, कितने महसूस हुंदा? नहीं, इस तरह देखो मैं जिहड़ी तुहानूं मैं गल कही है कि बंदे नूं आपदा कर्म करना चाहिए, बंदा कम करता रहे ते आपे, और जे मंगना भी है, नंबर एक तो मैं मंगया नहीं तां किसे तों परमात्मा की कृपा दे नाल, जे मंगना भी है तां परमात्मा तों मंगया, बिना मंगया मिलदा जी, किसे मैनूं कहण लई जां इह सोच के तां कदे कम नहीं चलदा केपी जी कि मैनूं तरजीह नहीं मिली हैगी। मैनूं एक गल दसो, तुसीं पंजाब दी 3.25 करोड़ जनता है, ते 3.25 दे विचों 117 दे विच परमात्मा ने, सच्चे पातशाह ने, वाहिगुरु ने, पंजाब दे लोकां ने ते मेरे हलके दे मेरे परिवार रूपी लोकां ने मैनूं पहुंचा दिता, विधायक दी पौड़ियां चढ़ा दिता, ते तुहाडे वर्गे सीनियर पत्रकार मेरे वीर हर चौथे पंजवें दिन छेवें दिन बुला लैंदे ने आपदे चैनल दे उपर, हजारां लखां लोकां दे रूबरू करा दिंदे ने, इह तरजीह नहीं हैगी। सैटिस्फैक्शन तां तामां तां कदे मुकदी नहीं हुंदी जी, भुख तां कदे मुकदी नहीं हुंदी हैगी। मैं परमात्मा हाजर नजर जान के कहना भी समाजिक पक्षों, सियासी पक्षों, परिवारक पक्षों, हर पक्षों, बिजनेस पक्षों परमात्मा की इन्नी क मेहर है, इन्नी क परमात्मा ने मेहर की हुई है कि हर पक्षों 100% सैटिस्फाइड हाँ। चलो मैं कुछ होर निजी सवाल भी ले लूँगा अमर अरोड़ा तुहाडे तों, तुहाडी सियासत दे। मेरा सवाल यह है, जिहड़े तुसीं कैप्टन अमरिंदर सिंह नूं चिट्ठी लिखी है, इस तों पहलां तुसीं कई चिट्ठियां लिख चुके हो अलग अलग विषयां ते, कदे उहदा जवाब आउंदा? नहीं, अज तक अनफॉर्चुनेटली कदे आया नहीं हैगा जी, अज तक नहीं कदे आया। फिर चिट्ठी का मतलब की? अमर अरोड़ा, मेरे को चिट्ठी पई है, बहुत डिटेल में तुसीं लिखिया, इउं लगदा कि तुसीं बहुत रिसर्च की है इस मुद्दे ते, इस चिट्ठी का फिर मतलब की रह जांदा? अमर अरोड़ा देखो केपी जी, सवाल यह नहीं है, जे एक बंदा जवाब नहीं दूगा तो इहदा मतलब मैं उस सवाल ते उस जवाब लोकां दी कचहरी दे विच ले जाणो हट जा, तुसीं मैनूं जवाब दो, यह तो फिर उन्हां नूं बड़ा कन्वीनियंट हो जूगा कि पंजाब नूं लुट्टी जाण दो, सारा गलत मलत घाले वाले ने वह हो ही जाण दो, आवाज नंबर एक कोई चाकदा नहीं, जे कोई मेरे वर्गा चक्कण लगता है तो उन्हूं चार वारी ना जवाब दो, चुप करके घरे बह जाओ। जे अज तो पहला जिहड़े फैक्ट्स तुसीं पढ़ रहे हो, अज तो पहला तुहानूं भी नहीं पता सीगे, हजारां लखां तुहाडे व्यूज़ नूं भी पता सीगे, अज तो हफ्ता पहला यह मैनूं भी नहीं पता सीगे, मैं आपकी जिम्मेवारी समझ के इन्हां दे उपर सच कीती है, इन्हां दे उपर इन्हां दी तह तक गया, ते अज लोकां दे विच जदों गल जाऊगी, अज तो 1.5 साल पहला कोई बिजली माफिया नां दी गल ही नहीं करता सीगा, जदों असीं फैक्ट्स रखे भी किवें 3 प्राइवेट थर्मल प्लांटां दे नाल एग्रीमेंट गलत होए ने, 70,000 करोड़ दा 25 सालों के चूना लग जाना है, उस तो मगर जो सरकार घिरी लोक लहर बनी, तो कांगड़ साहब होना ने, जाखड़ साहब होना ने, राणे गुरजीत होर ने, सार सुखजिंदर रंधावा होर ने, फिर आप कहा भी हाँ जो आम आदमी पार्टी कह रही है बिजली माफिया बहुत वड्डे पद्धर के उपर चल रहा है। अल्टीमेटली जो तक जो कैप्टन साहब नहीं जवाब देंगे है ना दे, कोई गल नहीं हैगी, मैं इसे तरीके सवाल करता रहूंगा, लोगों की कचहरी चाहता रहूंगा। मैं अज के जेडे ये उन्होंने सुझा दिते ने 3 फूल प्रूफ तरीके ने जेडे लोगों तक पहुंचने दे, मैं दस दिते सरकार नू के जेडे अज नजायज फैक्ट्रियां चलाउंदे ने शराबां दीआं, पंजाब दे मालिए नू लुटदे ने, जे कैप्टन अमरिंदर सिंह नू हजे वी नहीं गल समझ आउंदी हैगी, या करना नहीं चाहुंदे या कर नहीं सकदे किसे मजबूरी वस, साडे मुताबक ऑल पार्टी MLAs दी इक विधानसभा दी कमेटी बना देण 15 दिनां दे विच विच, पर बनाउण साडे मुताबक, असीं दस्सांगे किहड़ी पार्टी दा किहड़ा MLA होऊगा, 15 दिनां दे विच दुध पानी कर दूंगा। कर चुके हो कि भाई तुहानू कमेटी में शामिल करवाउण लई मैं आवाज चुकूंगा? नहीं देखो केपी जी, इस तरह हुंदा कि सारियां पार्टियां दे सारे जिहड़े MLA हुंदे ने लीडर हुंदे ने ना हो चंगे होंगे ने ते ना माड़े होंगे ने, कई चंगे भी होंगे ने कई माड़े भी होंगे ने, पर अज तुसी भी जानते हो तुहाडा जे दिल ते हाथ रख के समझोगे ते कांग्रेस दे विच भी अकाली दल दे विच भी BJP दे विच भी तुहानू कई अजिहे बंदे दिख जाणगे जिहड़े के इस लुट तो दुखी ने ते कई उहदे विच इनवॉल्वड ने। ए मैं अजे तक किसी नाल गल नहीं कीती हैगी, कैप्टन साहब नूं हामी भरन दो इहदे बारे ते तुहानू नाम भी नशर कर दूंगा मैं। किन्ने मैंबरी कमेटी चाहुंदे हो तुसीं? 4 मैंबरी? जिन्निया 5 मैंबरी? 6 मैंबरी? सुनो, जिन्निया पार्टियां ने विधानसभा दे विच कांग्रेस होगी, आम आदमी पार्टी होगी, अकाली दल BJP हो गया, एक लोक इंसाफ पार्टी होगी, चार
ਪਾਰਟੀਆਂ ਨੇ ਜੇ ਬੀਜੇਪੀ ਨੂੰ ਅੱਡ ਮੰਨ ਲੈ 4 ਜਾਂ 5 ਮੈਂਬਰਾਂ ਦੀ ਬਣਾ ਦੇਣਾ 15 ਦਿਨਾਂ ਦੇ ਵਿੱਚ ਪਰ ਹੋਣਗੇ ਉਹ ਸਾਡੇ ਮੁਤਾਬਕ ਇਹ ਨਹੀਂ ਹੈ ਵੀ ਜਿਹੜੇ ਇਹਨਾਂ ਦੇ ਆਪਦੇ ਬੰਦੇ ਇਨਵੋਲਡ ਨੇ ਉਹਨਾਂ ਨੂੰ ਵਿੱਚ ਪਾ ਦੇਣਾ ਚਲੋ ਠੀਕ ਠੀਕ ਹੈ ਇੱਕ ਹੋਰ ਛੋਟਾ ਬ੍ਰੇਕ ਲਵਾਂਗਾ ਤੇ ਅਮਰੋੜਾ ਕੋਲੇ ਵਾਪਸ ਇਹ ਸਵਾਲ ਲੈ ਕੇ ਜਾਊਂਗਾ ਕਿਹੜੇ ਐਮਐਲਏ ਉਹਨਾਂ ਨੂੰ ਪਸੰਦ ਹੈਗੇ ਆ ਕਿਹੜੀ ਪਾਰਟੀ ਦੇ ਸ਼ਾਇਦ ਉਹ ਦੱਸਣ ਦੀ ਖੇਚਲ ਕਰ ਦੇਣ ਵੈਸੇ ਉਹ ਕਹਿੰਦੇ ਆ ਕਿ ਉਦੋਂ ਦੱਸ ਵੀ ਦੇਊਂਗਾ ਜਦੋਂ ਕੈਪਟਨ ਅਮਰਿੰਦਰ ਸਿੰਘ ਹਾਂ ਕਰ ਦੇਣਗੇ ਪਰ ਅਸੀਂ ਤਾਂ ਕੋਸ਼ਿਸ਼ ਕਰਨੀ ਹੈ ਨਾ ਕਿ ਸਾਡੇ ਇੱਥੇ ਸਾਹਮਣੇ ਜੇ ਹਾਂ ਕਰ ਦੇਣ ਤਾਂ ਪਤਾ ਲੱਗ ਜੇ ਕਿਹੜੇ ਐਮਐਲਏ ਆ ਜਿਹੜੇ ਪੰਜਾਬ ਦੀ ਭਲਾਈ ਚਾਹੁੰਦੇ ਆ ਇਸ ਸ਼ਰਾਬ ਦੇ ਮੁੱਦੇ ਤੇ ਜਿਹੜੀ ਸ਼ਰਾਬ ਹੈ ਪੰਜਾਬ ਨੂੰ ਲੁੱਟ ਰਹੀ ਹੈ ਬ੍ਰੇਕ ਤੋਂ ਵਾਪਸ ਆ ਰਹੇ ਸਵਾਲ ਇੱਕੋ ਪੁੱਛ ਰਹੇ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਚਰਚਾ ਦੇਵੇ ਪੰਜਾਬ ਵਿੱਚ ਸ਼ਰਾਬ ਤੇ ਪਏ ਸਿਆਸੀ ਰਫੜ ਪਿੱਛੇ ਕਿਹੜੀਆਂ ਕੜੀਆਂ ਜੋੜਨ ਦੀ ਲੋੜ ਹੈ ਅਮਰੋੜਾ ਇੱਕ ਤਾਂ ਚਿੱਠੀ ਵੀ ਜਿਹੜੇ ਤੁਸੀਂ ਸੁਝਾਅ ਲਿਖੇ ਆ ਆਪਦੇ ਮੂੰਹ ਤੁਸੀਂ ਦਰਸ਼ਕਾਂ ਨਾਲ ਸਾਂਝੇ ਕਰ ਦਿਓ ਇੱਕ ਸਵਾਲ ਇਹ ਹੈ ਸਰ ਕਿ ਤੁਸੀਂ ਜੇ ਪਾਰਟੀਆਂ ਦੇ ਕਿਸੇ ਐਮਐਲਏ ਦਾ ਨਾਮ ਨਸ਼ਰ ਕਰ ਸਕਦੇ ਹੋ ਤਾਂ ਉਹਦੇ ਨਾਲ ਇਹ ਹੋਊਗਾ ਅਮਰੋੜਾ ਠੀਕ ਹੈ ਤੁਸੀਂ ਬਾਅਦ ਵਿੱਚ ਕਰ ਦਿਓ ਉਹਦੇ ਨਾਲ ਇਹ ਹੋਊਗਾ ਕਿ ਲੋਕਾਂ ਦਾ ਭਰੋਸਾ ਜਿਹੜਾ ਉਹਨਾਂ ਐਮਐਲਏਸ ਤੇ ਵਧੇਗਾ ਕਿ ਇਹ ਪੰਜਾਬ ਦਾ ਭਲਾ ਚਾਹੁੰਦੇ ਆ ਜੇ ਤੁਸੀਂ ਨਹੀਂ ਨਸ਼ਰ ਕਰਨਾ ਚਾਹੁੰਦੇ ਤੁਹਾਡੀ ਮਰਜ਼ੀ ਅਮਰੋੜਾ ਨਹੀਂ ਦੇਖੋ ਇਹ ਤਾਂ ਹਜੇ ਕਿਉਂਕਿ ਮੈਂ ਕਦੇ ਵੀ ਹਰੇਕ ਚੀਜ਼ ਦੀ ਇੱਕ ਟਾਈਮਿੰਗ ਹੁੰਦੀ ਹੈ ਜੀ ਇੱਕ ਤਰੀਕਾ ਹੁੰਦਾ ਇਹ ਤਾਂ ਹਜੇ ਟਾਈਮਿੰਗ ਬੜੇ ਪ੍ਰੀ ਮੈਚਿਓਰ ਟਾਈਮਿੰਗ ਹੈ ਹਜੇ ਤਾਂ ਕਿਸੇ ਦਾ ਨਾਮ ਲੈਣ ਦੀ ਲੋੜ ਨਹੀਂ ਹੈਗੀ ਪ੍ਰਗਟ ਸਿੰਘ ਪਸੰਦ ਹੈ ਪ੍ਰਗਟ ਸਿੰਘ ਪਸੰਦ ਹੈ ਨਵਜੋਤ ਸਿੰਘ ਸਿੱਧੂ ਪਸੰਦ ਹੈ ਬਿਲਕੁਲ ਪਸੰਦ ਨੇ ਜੀ ਬਿਲਕੁਲ ਪਸੰਦ ਨੇ ਕੋਈ ਅਜਿਹੀ ਗੱਲ ਨਹੀਂ ਸਿਮਰਜੀਤ ਬੈਂਸ ਪਸੰਦ ਹੈ ਹੈਲੋ ਸਿਮਰਜੀਤ ਬੈਂਸ ਪਸੰਦ ਹੈ ਦੇਖੋ ਦੇਖੋ ਕੇਪੀ ਜੀ ਪਤਾ ਗੱਲ ਕੀ ਹੈ ਆਪਾਂ ਇਹ ਤੁਸੀਂ ਨਾ ਇੰਡੀਵਿਜੂਅਲ ਪਿਕਿੰਗ ਦੇ ਵਿੱਚ ਅੱਜ ਨਾ ਜਾਓ ਜਿੱਦੇ ਇਹ ਟਾਈਮ ਆਇਆ ਤੇ ਉਹਦੇ ਤੁਹਾਨੂੰ ਸਾਰੇ ਬੰਦੇ ਨੇ ਜਿਹੜੇ ਕਲੀਅਰ ਹੋ ਜਾਣ ਮੈਂ ਇਸ ਕਰਕੇ ਗੱਲ ਕਹਿਣਾ ਵੀ ਕੈਪਟਨ ਅਮਰਿੰਦਰ ਸਿੰਘ ਨੂੰ ਆਪਾਂ ਕਹੀਏ ਵੀ ਕਮੇਟੀ ਬਣਾ ਦਿਓ ਕਮੇਟੀ ਦੇ ਵਿੱਚ ਅਮਨ ਅਰੋੜਾ ਨੂੰ ਛੱਡ ਦੇਣ ਤੇ ਆਮ ਆਦਮੀ ਜਾਂ ਆਮ ਆਦਮੀ ਪਾਰਟੀ ਨੂੰ ਛੱਡ ਦੇਣ ਇਹਨਾਂ ਦਾ ਕੀ ਪਤਾ ਲੱਗਦਾ ਸੋ ਇਹ ਜੇ ਉਹ ਪ੍ਰੀ ਮੈਚਿਓਰ ਟਾਈਮਿੰਗ ਹੈ ਟਾਈਮ ਤੋਂ ਪਹਿਲਾਂ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ ਹੈਗਾ ਪੰਜਾਬ ਅਸੈਂਬਲੀ ਦੇ ਵਿੱਚ 117 ਦੇ ਵਿੱਚ ਬਹੁਤ ਸਾਰੀਆਂ ਪਾਰਟੀਆਂ ਦੇ ਵਿੱਚ ਕਈ ਚੰਗੇ ਇਮਾਨਦਾਰ ਸੁਲਝੇ ਹੋਏ ਪੰਜਾਬ ਦਾ ਹਿੱਤ ਵਾਚਣ ਵਾਲੇ ਐਮਐਲਏ ਬੈਠੇ ਨੇ ਕੋਈ ਅਜਿਹੀ ਗੱਲ ਨਹੀਂ ਹੈ ਇਹ ਮੈਂ ਗੱਲ ਆਲ ਪਾਰਟੀ ਕਮੇਟੀ ਦੀ ਇਸ ਕਰਕੇ ਕੀਤੀ ਹੈ ਤਾਂ ਕਿ ਜਦੋਂ ਇੱਕ ਆਲ ਪਾਰਟੀ ਕਮੇਟੀ ਬਣ ਜੂਗੀ ਜੀ ਉਸ ਤੋਂ ਮਗਰੋਂ ਸਿਆਸੀ ਇਲਜ਼ਾਮਬਾਜ਼ੀ ਜਾਂ ਦੂਸ਼ਣਬਾਜ਼ੀਆਂ ਲਾਉਣ ਦਾ ਇੱਕ ਦੂਜੇ ਤੇ ਕੰਮ ਹੈ ਜਿਹੜਾ ਉਹ ਮੁੱਕ ਜੂਗਾ ਤੇ ਅਸੀਂ ਕਿਸੇ ਨਾ ਕਿਸੇ ਕਨਕਲੂਜਨ ਤੇ ਸਰਕਾਰ ਨੂੰ ਲੈ ਜਾਾਂਗੇ ਇਹ ਮੇਰਾ ਮਕਸਦ ਇਹ ਸੀਗਾ ਹੁਣ ਕੋਈ ਕਹੀ ਜਾਂਦਾ ਸੀਬੀਆਈ ਦੀ ਜਾਂਚ ਕਰਾ ਦਿਓ ਕੋਈ ਕਹਿੰਦਾ ਸਿਟਿੰਗ ਜੱਜ ਦੀ ਅੱਜ ਜਾਂਚ ਕਰਾ ਦਿਓ ਅੱਜ ਤੱਕ ਕਿੰਨੀਆਂ ਜਾਂਚਾਂ ਜੱਜਾਂ ਤੋਂ ਔਰ ਸੀਬੀਆਈ ਵਾਲਿਆਂ ਤੋਂ ਹੋ ਗਈਆਂ ਤੇ ਕਿਸੇ ਦਾ ਕੋਈ ਕਿਸੇ ਕਨਕਲੂਜਨ ਤੇ ਪਹੁੰਚਿਆ ਮੈਂ ਕਹਿੰਦਾ ਤੁਸੀਂ ਆਲ ਪਾਰਟੀ ਬਣਾ ਦਿਓ 15 ਦਿਨਾਂ ਦੇ ਵਿੱਚ ਨਿਤਾਰਾ ਕਰ ਦਾਂਗੇ ਨੰਬਰ 1 ਨੰਬਰ 2 ਹੁਣ ਆਪਾਂ ਜਿਹੜੀ ਮੇਨ ਅੱਜ ਦੀ ਡਿਸਕਸ਼ਨ ਦਾ ਪੁਆਇੰਟ ਹੈ ਕਿ ਇਸ ਚਿੱਠੀ ਦੇ ਵਿੱਚ ਕੰਟੈਂਟ ਕੀ ਨੇ ਮੇਰੇ ਸੁਝਾਅ ਕੀ ਨੇ ਮੈਂ ਈਐਮਏ ਬਾਰੇ ਜਾਨਣਾ ਚਾਹੁੰਦਾ ਹਾਂ ਇਹਦੇ ਪਰ ਮੈਂ ਇਸੇ ਗੱਲ ਦੇ ਉੱਪਰ ਆ ਰਿਹਾ ਇਹੀ ਮੈਂ ਚਾਹੁੰਦਾ ਵੀ ਤੁਹਾਡੇ ਦਰਸ਼ਕ ਨੂੰ ਕਲੀਅਰ ਹੋ ਜਾਏ ਅੱਜ ਪੰਜਾਬ ਨੂੰ ਬੇਸਿਕਲੀ ਸ਼ਰਾਬ ਦੇ ਦਾ ਜਿਹੜਾ ਮਾਫੀਆ ਚੱਲ ਰਿਹਾ ਹੈ ਉਹ ਤਿੰਨ ਤਰੀਕੇ ਨਾਲ ਪੰਜਾਬ ਦੇ ਵਿੱਚੋਂ ਨੁਕਸਾਨ ਪਹੁੰਚਾਉਂਦਾ ਨੰਬਰ 1 ਜਿਹੜੀ ਪੰਜਾਬ ਤੋਂ ਗੁਆਂਢੀ ਸੂਬੇ ਨੇ ਤੇ ਗੁਆਂਢੀ ਸੂਬੇ ਤੋਂ ਪੰਜਾਬ ਨੂੰ ਜਿਹੜੀ ਇਲੀਗਲ ਸ਼ਰਾਬ ਦੀ ਤਸਕਰੀ ਹੁੰਦੀ ਹੈ ਸਮਗਲਿੰਗ ਹੁੰਦੀ ਹੈ ਨੰਬਰ 1 ਨੰਬਰ 2 ਜਿਹੜੇ ਪੰਜਾਬ ਦੀਆਂ ਡਿਸਟਿਲਰੀਆਂ ਤੋਂ ਬਿਨਾਂ ਹੋਲੋਗ੍ਰਾਮ ਲੱਗੇ ਬਿਨਾਂ ਐਕਸਾਈਜ਼ ਡਿਊਟੀ ਪੇ ਕੀਤੇ ਜਿਹੜੀਆਂ 2 ਨੰਬਰ ਦੇ ਵਿੱਚ ਸ਼ਰਾਬ ਹੈ ਜਿਹੜੀ ਉਹ ਸਮਗਲ ਹੋ ਜਾਂਦੀ ਉਹ ਤਕਰੀਬਨ 2,2200 ਕਰੋੜ ਦਾ ਨੁਕਸਾਨ ਹੈ ਇਕੱਲੇ ਉਸ ਇੱਕ ਪੁਆਇੰਟ ਤੋਂ ਇੱਕ ਸੈਗਮੈਂਟ ਤੋਂ ਹੁੰਦਾ ਹੈ ਤੀਜਾ ਜਿਹੜਾ ਨੁਕਸਾਨ ਸਭ ਤੋਂ ਵੱਡਾ ਹੁੰਦਾ ਹੈ ਉਹ ਜਿਹੜੀਆਂ ਪਿਛਲੇ 4 ਸਾਲਾਂ ਪਿਛਲੇ 1.5 ਸਾਲਾਂ ਦੇ ਵਿੱਚ 4 ਪੰਜਾਬ ਦੇ ਵਿੱਚ ਇਲੀਗਲ ਨਜਾਇਜ਼ ਡਿਸਟਿਲਰੀਆਂ ਨੇ ਉਹ ਸ਼ਰਾਬ ਨਕਲੀ ਨਹੀਂ ਹੈਗੀ ਸ਼ਰਾਬ ਉਹ ਅਸਲੀ ਹੈ ਪਰ ਉਹ ਪੰਜਾਬ ਦੇ ਮਾਲੀਏ ਨੂੰ ਚੂਨਾ ਇਸ ਹਿਸਾਬ ਨਾਲ ਲਾ ਰਹੀਆਂ ਨੇ ਕਿ ਡਿਸਟਿਲਰੀਆਂ ਨਜਾਇਜ਼ ਲੱਗ ਜਾਂਦੀਆਂ ਨੇ ਉੱਥੋਂ ਇਹਨਾਂ ਡਿਸਟਿਲਰੀਆਂ ਤੋਂ ਹੀ ਜਿਹੜਾ ENA ਵਗੈਰਾ ਜਾਂ ਸਪਿਰਿਟ ਵਗੈਰਾ ਉਹ ਚਲੀ ਜਾਂਦੀ ਹੈ ਤੇ ਉੱਥੇ ਬਿਨਾਂ ਐਕਸਾਈਜ਼ ਡਿਊਟੀ ਪੇ ਕੀਤੇ ਉਹ ਨਿਕਲ ਜਾਂਦੀ ਹੈ ਹੁਣ ਇਹਨਾਂ ਨੂੰ ਫੜਿਆ ਕਿਵੇਂ ਜਾ ਸਕਦੇ ਇਹਨਾਂ ਨਜਾਇਜ਼ ਸ਼ਰਾਬ ਫੈਕਟਰੀਆਂ ਨੂੰ ਉਹਦਾ ਹੀਲਾ ਕੀ ਹੈ ਔਰ ਇਹ ਇੰਨਾ ਡੂੰਘਾ ਜੀ ਇਹ KPG ਇਹ ਮਾਫੀਆ ਵੀ 14-11 ਨੂੰ ਇੱਕ ਘੋਲੂ ਮਾਜਰਾ ਪਿੰਡ ਲਾਲੜੂ ਦੇ ਵਿੱਚ ਇੱਕ ਨਕਲੀ ਨਜਾਇਜ਼ ਸ਼ਰਾਬ ਦੀ ਫੈਕਟਰੀ ਫੜੀ ਸੀਗੀ ਤੇ ਉਸ ਦੇ ਵਿੱਚੋਂ 1,000 ਲੀਟਰ ENA ਮੀਨ ਸਪਿਰਿਟ ਕੈਰੇਮਲ ਬੋਤਲਾਂ ਢੱਕਣ ਡਾਟੇ ਸਟਿੱਕਰ ਲੇਬਲ ਸਾਰਾ ਕੁਝ ਮਿਲਿਆ ਸੀਗਾ ਅੱਜ ਤੱਕ ਉਹ ਜਿਹਦੀ ਜਗ੍ਹਾ ਦੇ ਵਿੱਚ ਸ਼ਰਾਬ ਚੱਲ ਦੀ ਫੈਕਟਰੀ ਚੱਲ ਰਹੀ ਸੀਗੀ ਨਾ ਉਹਨੂੰ ਤੇ ਨਾ ਹੀ ਉਹਨਾਂ ਕੰਪਨੀ ਵਾਲਿਆਂ ਨੂੰ ਉਹਨਾਂ ਡਿਸਟਿਲਰੀ ਵਾਲਿਆਂ ਨੂੰ ਜਿਨ੍ਹਾਂ ਦੇ ਉਹ ਲੇਬਲ ਤੇ ਨਾਮ ਵਰਤ ਰਹੇ ਸੀਗੇ ਉਹਨਾਂ ਨੂੰ ਅੱਜ ਤੱਕ ਪੁਲਿਸ ਨੇ ਸ਼ਾਮਲ ਤਫਤੀਸ਼ ਨਹੀਂ ਕੀਤਾ ਹੈਗਾ ਇਹਨਾਂ 4 ਦੇ ਵਿੱਚੋਂ 3 ਨੇ ਜਿਹੜੀਆਂ ਉਹ ਕੈਪਟਨ ਅਮਰਿੰਦਰ ਸਿੰਘ ਦੇ ਜੱਦੀ ਜ਼ਿਲ੍ਹੇ ਦੇ ਵਿੱਚ ਪਟਿਆਲੇ ਦੇ ਵਿੱਚ ਫੜੀਆਂ ਗਈਆਂ ਨੇ ਹੁਣ ਕੈਪਟਨ ਸਾਹਿਬ ਨੂੰ ਜਿਹੜੇ ਮੈਂ ਸੁਜੈਸਟ ਕੀਤੇ ਨੇ ਵੀ ਇਹਨਾਂ ਨੂੰ ਫੜਨ ਦਾ ਤਰੀਕਾ ਕੀ ਹੈ ਜਿਨ੍ਹਾਂ ਦੇ ਉੱਪਰ ਜੇ ਕਮੇਟੀ ਬਣਦੀ ਹੈ ਅਸੀਂ ਫੰਕਸ਼ਨਿੰਗ ਕਿਵੇਂ ਕਰਾਂਗੇ
नंबर एक ये जिहड़ी शराब बनती है ना जी, उहदे च बेसिकली मोटी मोटी दो चीजा हुंदियां ने। एक तां ईएनए, ईएनए जिहनूं आपां देसी भाषा च स्पिरिट कह दईए, यह जिहड़ी स्पिरिट इहनां नकली शराब दी चार फैक्टरियां तों फड़ी गई है वह नकली नहीं हैगी, वह असली है, ओरिजिनल ग्रेन तो बनी है। दैट मीनस वह किसी ना किसी ਫੈਕਟਰੀਆਂ ਚਲਵਾ ਰਹੀਆਂ। ਮੈਨੂੰ ਪੂਰੀ ਗੱਲ ਕਰ ਦੋ, ਜੇ ਥੋੜਾ ਕੋਈ ਸਵਾਲ ਰਹਿ ਗਿਆ ਮੈਂ ਸਾਰੇ ਕਲੀਅਰ ਕਰਕੇ ਜਾਊਂਗਾ ਅੱਜ। ਜੀ ਨੰਬਰ ਇੱਕ ਈਐਨਏ ਮੈਂ ਦੱਸਤਾ, ਦੂਜਾ ਸ਼ਰਾਬ ਨੂੰ ਬਣਾਉਣ ਦੇ ਲਈ ਉਹਦੀ ਬਲੈਂਡਿੰਗ ਦੇ ਲਈ ਕੈਰੇਮਲ ਨਾਮ ਦੀ ਚੀਜ਼ ਹੁੰਦੀ ਹੈ ਇੱਕ, ਉਹ ਓਪਨ ਮਾਰਕੀਟ ਦੇ ਵਿੱਚ ਨਹੀਂ ਮਿਲਦਾ ਹੈਗਾ, ਸਿਰਫ ਉਹ ਡਿਸਟਿਲਰੀਆਂ 'ਚ ਸ਼ਰਾਬ ਬਣਾਉਣ ਦੇ ਕੰਮ ਆਉਂਦਾ। ਉਹ ਕੈਰੇਮਲ ਹੈ ਜਿਹੜਾ, ਉਹ ਵੀ ਓਰੀਜਿਨਲ ਕੈਰੇਮਲ ਇਹਨਾਂ ਫੈਕਟਰੀਆਂ ਦੇ ਵਿੱਚੋਂ ਚਾਰਾਂ ਦੇ ਵਿੱਚੋਂ ਫੜਿਆ ਗਿਆ। ਕੈਰੇਮਲ ਦੇ ਡਰੰਮਾਂ ਦੇ ਉੱਪਰ ਇੱਕ ਕੋਡ ਪਿਆ ਹੁੰਦਾ ਹੈ ਤੇ ਉਸ ਕੋਡ ਤੋਂ ਇਹ ਭਲੀ ਭਾਂਤੀ ਅੰਦਾਜ਼ਾ ਲਾਇਆ ਜਾ ਸਕਦਾ ਵੀ ਇਹ ਕੈਰੇਮਲ ਹੈ ਜਿਹੜਾ ਇਹ ਪੰਜਾਬ ਦੀ ਕਿਹੜੀ ਡਿਸਟਿਲਰੀ ਨੂੰ ਸਪਲਾਈ ਕੀਤਾ ਗਿਆ ਸੀਗਾ ਤੇ ਉੱਥੋਂ ਦੋ ਨੰਬਰ ਦੇ ਵਿੱਚ ਨਿਕਲ ਕੇ ਇਹ ਬਾਹਰ ਕਿੱਥੇ ਆ ਗਿਆ। ਸੋ ਜੇ ਤੁਸੀਂ ਅਪਵਰਡ ਟ੍ਰੇਸਿੰਗ ਕਰੋਗੇ ਇੱਕ ਸਿਰੇ ਨੂੰ ਫੜ ਕੇ, ਜੋ ਤੁਸੀਂ ਅਪਵਰਡ ਮੂਵ ਕਰੋਗੀ ਸਾਡੀ ਕਮੇਟੀ ਜਾਂ ਕੋਈ ਵੀ ਜਾਂਚ ਏਜੰਸੀ ਜਾਂ ਐਸਆਈਟੀ, ਤਾਂ ਉਹ ਮਿੰਟਾਂ ਦੇ ਵਿੱਚ ਪਤਾ ਲੱਗ ਜਾਏਗਾ ਕਿ ਕਿੱਥੋਂ ਨਿਕਲ ਕੇ ਆਇਆ। ਨੰਬਰ ਇੱਕ। ਨੰਬਰ ਦੋ, ਜਿੰਨੀਆਂ ਇਹ ਸ਼ਰਾਬ ਫੈਕਟਰੀਆਂ ਫੜੀਆਂ ਜਾਂਦੀਆਂ ਨੇ ਇਹ ਉਹਨਾਂ ਏਰੀਆ ਦੇ ਵਿੱਚ ਫੜੀਆਂ ਜਾਂਦੀਆਂ ਨੇ ਜਿੱਥੇ ਆਲਰੇਡੀ ਓਰੀਜਿਨਲ ਸ਼ਰਾਬ ਦੀਆਂ ਡਿਸਟਿਲਰੀਆਂ ਨੇ ਜਿਹੜੀਆਂ ਜਾਇਜ਼ ਵਾਲੀਆਂ ਉਹ ਲੱਗੀਆਂ ਹੋਈਆਂ ਨੇ, ਤਾਂ ਕਿ ਸਾਰੇ ਸਾਰਾ ਮਾਲ ਹੈ ਉੱਥੋਂ ਬੜੇ ਈਜ਼ੀਲੀ ਜ਼ਿਆਦਾ ਦੂਰ ਨਾ ਟਰਾਂਸਪੋਰਟ ਕਰਨਾ ਪਵੇ, ਨੇੜੇ ਟਰਾਂਸਪੋਰਟ ਹੋ ਜਾਏ। ਔਰ ਤੀਜੀ ਸਭ ਤੋਂ ਵੱਡੀ ਗੱਲ ਆ ਕੇਪੀ ਜੀ, ਚਾਰ ਡਿਸਟਿਲਰੀਆਂ ਫੜੀਆਂ ਗਈਆਂ, ਓਰੀਜਿਨਲ ਬ੍ਰਾਂਡ ਨੇ ਜਿਹੜੇ, ਓਰੀਜਿਨਲ ਬ੍ਰਾਂਡ ਦੀਆਂ ਸ਼ਰਾਬਾਂ ਨੇ ਜਿਹੜੀਆਂ, ਲੇਬਲ ਬੋਤਲਾਂ ਉਹ ਸਾਰੀਆਂ ਕੁਝ ਫੜੀਆਂ ਜਾਂਦੀਆਂ ਨੇ, ਪਰ ਇਹਨਾਂ ਡਿਸਟਿਲਰੀਆਂ ਵਾਲੇ ਮੇਰੇ ਵੀਰਾਂ ਨੇ ਹਜੇ ਤੱਕ ਪੰਜਾਬ ਸਰਕਾਰ ਕੋਲੇ ਇਹ ਕੰਪਲੇਂਟ ਨਹੀਂ ਕੀਤੀ ਹੈਗੀ ਜੀ ਵੀ ਜੀ ਕੋਈ ਨਜਾਇਜ਼ ਡਿਸਟਿਲਰੀ ਸਾਡੇ ਨਾਮ ਦੀ ਚਲਾ ਰਿਹਾ, ਸਾਡਾ ਨਾਮ ਬਦਨਾਮ ਕਰ ਰਿਹਾ, ਸਾਡਾ ਬ੍ਰਾਂਡ ਖਰਾਬ ਹੈ ਜਿਹੜਾ ਉਹਨੂੰ ਕਰ ਰਿਹਾ। ਹਜੇ ਤੱਕ ਪਿਛਲੇ ਡੇਢ ਸਾਲ ਦੇ ਵਿੱਚ ਇੱਕ ਡਿਸਟਿਲਰੀ ਨੇ ਵੀ ਕੰਪਲੇਂਟ ਨਹੀਂ ਕੀਤੀ ਹੈਗੀ, ਨਾ ਹੀ ਐਕਸਾਈਜ਼ ਡਿਪਾਰਟਮੈਂਟ ਨੇ ਇਹਨਾਂ ਤੱਥਾਂ ਦੇ ਉੱਪਰ ਉਹਨਾਂ ਤੋਂ ਡਿਸਟਿਲਰੀ ਵਾਲਿਆਂ ਤੋਂ ਤੇ ਉਹਨਾਂ ਜਿਨ੍ਹਾਂ ਦੀ ਥਾਂ ਹੈ ਉਹਨਾਂ ਤੋਂ ਕੋਈ ਪੁੱਛਗਿੱਛ ਕੀਤੀ ਹੈ। ਸੋ ਇਹ ਤੋਂ ਇਹ ਨੈਕਸਸ ਕਿੱਡਾ ਵੱਡਾ ਤੇ ਕਿੰਨਾ ਘਿਓ ਖਿਚੜੀ ਹੋਇਆ ਹੋਇਆ ਇਹ ਤੋਂ ਆਪਾਂ ਭਲੀ ਭੰਤੀ ਅੰਦਾਜ਼ਾ ਲਗਾ ਸਕਦੇ ਹਾਂ। ਸੋ ਇਸ ਕਰਕੇ ਇਹਨਾਂ ਜੇ ਤਿੰਨ ਫੈਕਟਸ ਦੇ ਉੱਪਰ ਹੀ ਕੈਪਟਨ ਅਮਰਿੰਦਰ ਸਿੰਘ ਖੁਦ ਆਪ ਜੇ ਫੋਕਸ ਕਰ ਲੈਣ ਤੇ ਜਿਹੜਾ ਨੈਕਸਸ ਲੀਡਰਾਂ ਦਾ, ਅਫਸਰਾਂ ਦਾ, ਐਕਸਾਈਜ਼ ਵਾਲਿਆਂ ਦਾ, ਪੁਲਿਸ ਵਾਲਿਆਂ ਦਾ, ਮਾਫੀਆ ਦਾ, ਡਿਸਟਿਲਰੀ ਵਾਲਿਆਂ ਦਾ ਸਾਰਾ ਚੱਲ ਰਿਹਾ ਹੈ, ਇਹ ਦਿਨ ਵਿੱਚ ਐਕਸਪੋਜ਼ ਕੀਤਾ ਜਾ ਸਕਦਾ ਹੈ। ਮੈਂ ਇਹੀ ਸਵਾਲ ਕਰ ਰਿਹਾ ਸੀ, ਡਿਸਟਿਲਰੀਆਂ ਦੀ ਮਿਲੀ ਭੁਗਤ ਨਾਲ ਸਭ ਕੁਝ ਚੱਲ ਰਿਹਾ, ਤੁਸੀਂ ਇਹੀ ਦਾਅਵਾ ਕਰ ਰਹੇ ਹੋ? ਬਿਲਕੁਲ ਜੀ ਬਿਲਕੁਲ, 100% ਹੈ, ਕਿਉਂਕਿ ਜਿਹੜਾ ਈਐਨਏ ਔਰ ਕੈਰੇਮਲ ਹੈ ਜਿਹੜਾ ਉਹ ਓਰੀਜਿਨਲ ਹੈ, ਉਹ ਗ੍ਰੇਨ ਤੋਂ ਬਣਿਆ ਹੋਇਆ ਹੈ, ਉਹ ਜਿਹੜਾ ਕੈਰੇਮਲ ਹੈ ਉਹ ਕੋਡਿਡ ਡਰਮਸ ਦੇ ਵਿੱਚ ਆਉਂਦਾ ਹੈ, ਇਹ ਉਹਨਾਂ ਦੀ ਮਿਲੀ ਭਗਤ ਤੋਂ ਬਿਨਾਂ ਹੋ ਹੀ ਨਹੀਂ ਸਕਦਾ ਹੈਗਾ। ਸਰ ਥੋੜਾ ਥੋੜਾ ਹੋਰ ਕਲੀਅਰ ਕਰ ਦਿਓ ਅਮਰੋੜਾ, ਥੋੜਾ ਹੋਰ ਕਲੀਅਰ ਕਰ ਦਿਓ। ਡਿਸਟਿਲਰੀਆਂ 'ਚ ਜਦੋਂ ਇਹ ਮਾਲ ਸਪਲਾਈ ਹੁੰਦਾ ਉਸ ਤੋਂ ਪਹਿਲਾਂ ਹੀ ਤਾਂ ਨਹੀਂ ਕਿਸੇ ਨੂੰ ਖੁੰਜੇ ਲਾ ਦਿੱਤਾ ਜਾਂਦਾ ਇਹ ਸਮਾਨ? ਹੋ ਸਕਦਾ ਡਿਸਟਿਲਰੀਆਂ ਤੱਕ ਪਹੁੰਚਦਾ ਨਾ ਹੋਵੇ। ਮੈਂ ਕਹਿੰਦਾ ਮੰਨ ਲਈ, ਮੈਂ ਤੁਹਾਡੀ ਗੱਲ ਵੱਡੀ ਕਰਦਾ ਕੇਪੀ ਜੀ, ਨਾ ਕੈਰੇਮਲ ਔਰ ਈਐਨਏ ਤੁਸੀਂ ਘਰੇ ਬਣਾਉਂਦੇ ਹੋ ਨਾ ਮੈਂ ਘਰੇ ਬਣਾਉਣਾ, ਅਲਟੀਮੇਟਲੀ ਕੈਰੇਮਲ ਹੈ ਜਿਹੜਾ ਉਹ ਕਿਸੇ ਡਿਸਟਿਲਰੀ ਨੂੰ ਵੀ ਤਾਂ ਕਿਸੇ ਸਪਲਾਇਰ ਤੋਂ, ਕਿਸੇ ਮੈਨੂਫੈਕਚਰਰ ਤੋਂ ਹੀ ਸਪਲਾਈ ਹੁੰਦਾ ਹੋਊਗਾ। ਜੇ ਉਸ ਮੈਨੂਫੈਕਚਰਰ ਤੋਂ ਸਪੋਜ਼ 50 ਡਰਮ ਨੇ ਜਿਹੜੇ ਉਹ ਡਿਸਟਿਲਰੀ ਦੇ ਵਿੱਚ ਜਾ ਰਹੇ ਨੇ ਤੇ 20 ਬਿਨਾਂ ਉੱਥੇ ਪਹੁੰਚੇ ਜਾ ਰਹੇ ਨੇ, ਉਹ ਤਾਂ ਇੱਕ ਮਿੰਟ ਦੇ ਵਿੱਚ ਕਲੀਅਰ ਹੋ ਜਾਊਗਾ ਕਿ ਡਿਸਟਿਲਰੀ ਦੇ ਵਿੱਚ ਪਹੁੰਚੇ ਵਗੈਰਾ, ਉਹ ਸਿੱਧਾ ਉੱਥੇ ਕਿਵੇਂ ਪਹੁੰਚ ਗਿਆ, ਇਹ ਤਾਂ ਹੋਰ ਵੀ ਸੌਖਾ ਕੰਮ ਹੋ ਜਾਊਗਾ। ਚਲੋ, ਬਹੁਤ ਬਹੁਤ ਵੱਡੇ ਸਵਾਲ ਹੈ, ਇੱਕ ਹੋਰ ਛੋਟਾ ਬ੍ਰੇਕ ਲੈਣਾ, ਬ੍ਰੇਕ ਤੋਂ ਵਾਪਸ ਆਵਾਂਗੇ। ਅਸੀਂ ਕੜੀਆਂ ਜੋੜਨ ਦੀ ਗੱਲ ਕਰ ਰਹੇ ਹਾਂ ਤੇ ਕੜੀਆਂ ਇੱਦਾਂ ਜੁੜ ਸਕਦੀਆਂ ਹੈਗੀਆਂ, ਪਰ ਇਹਨਾਂ ਕੜੀਆਂ ਨੂੰ ਜੋੜੇਗਾ ਕੌਣ? ਸਵਾਲ ਜੇ ਹੁਣ ਅਮਰ ਅਰੋੜਾ ਹੋਰਾਂ ਨੇ ਚੁੱਕਿਆ ਜਾਂ ਹੋਰ ਲੋਕ ਚੱਕ ਰਹੇ ਆ, ਇਹਦਾ ਮਤਲਬ ਇਹ ਬਣਦਾ ਉਹ ਪੰਜਾਬ ਸਰਕਾਰ 'ਤੇ ਸਿੱਧਾ ਸਿੱਧਾ ਸਵਾਲ ਚੁੱਕ ਰਿਹਾ, ਉਹ ਪੰਜਾਬ ਦੀ ਪੁਲਿਸ 'ਤੇ, ਪੰਜਾਬ ਦੀਆਂ ਜਾਂਚ ਏਜੰਸੀਆਂ 'ਤੇ ਸਵਾਲ ਚੁੱਕ ਰਿਹਾ, ਉਹ ਪੰਜਾਬ ਦੇ ਅਫਸਰਾਂ 'ਤੇ ਸਵਾਲ ਚੁੱਕ ਰਿਹਾ, ਉਹ ਜਿਹੜਾ ਆਬਕਾਰੀ ਮਹਿਕਮਾ ਉਹਨਾਂ 'ਤੇ ਸਵਾਲ ਚੁੱਕ ਰਿਹਾ, ਇਹ ਸਾਰੇ ਸਵਾਲਾਂ ਦਾ ਜਿਹੜਾ ਜਵਾਬ ਹੈ ਉਹ ਕੀ ਮਿਲੂਗਾ? ਕਿਉਂਕਿ ਸਵਾਲ ਤਾਂ ਸਾਡਾ ਇੱਕੋ ਹੀ ਹੈ, ਕਿਹੜੀ ਸ਼ਰਾਬ ਨੇ ਲੁੱਟਿਆ ਪੰਜਾਬ? ਬ੍ਰੇਕ ਤੋਂ ਵਾਪਸ ਆ ਰਿਹਾ ਜਨਾਬ। ਵੱਡਾ ਸਵਾਲ ਇਹ ਹੈ, ਪੰਜਾਬ ਵਿੱਚ ਸ਼ਰਾਬ 'ਤੇ ਪਏ ਸਿਆਸੀ ਰਫੜ ਪਿੱਛੇ ਕਿਹੜੀਆਂ ਕੜੀਆਂ ਜੋੜਨ ਦੀ ਲੋੜ ਹੈ? ਅਮਰ ਅਰੋੜਾ, ਅਸੀਂ ਆਖਰੀ ਹਿੱਸੇ ਵਿੱਚ ਹਾਂ। ਅਮਰ ਅਰੋੜਾ, ਤੁਸੀਂ ਸਵਾਲ ਇਹਦਾ ਮਤਲਬ ਪੰਜਾਬ ਪੁਲਿਸ 'ਤੇ ਵੀ ਚੱਕਤੇ, ਸਾਡੀਆਂ ਜਾਂਚ ਏਜੰਸੀਆਂ 'ਤੇ ਵੀ ਚੱਕਤੇ, ਆਬਕਾਰੀ ਮਹਿਕਮੇ 'ਤੇ ਵੀ ਚੱਕਤੇ ਅਤੇ ਆਬਕਾਰੀ ਮਹਿਕਮੇ ਨੂੰ ਸਾਂਭਰੇ ਪੰਜਾਬ ਦੇ ਮੁੱਖ ਮੰਤਰੀ 'ਤੇ ਵੀ ਚੱਕਤੇ ਆ, ਮੁੱਖ ਸਕੱਤਰ 'ਤੇ ਵੀ ਚੱਕਤੇ, ਇਹਦਾ ਮਤਲਬ ਅਸੀਂ ਇਹ ਸਮਝੀਏ ਸਾਰਾ ਕੁਝ ਜਿਨ੍ਹਾਂ ਕੋਲ ਇਹ ਮਹਿਕਮਾ ਹੈਗਾ, ਹੁਣ ਚਲੋ ਸ਼ਫਲ ਹੋ ਗਿਆ, ਉਸ ਨੂੰ ਚੇਂਜ ਵੀ ਕਰ ਦਿੱਤਾ ਗਿਆ, ਪਰ ਸਵਾਲ ਇਹ ਅਮਰ ਅਰੋੜਾ, ਫਿਰ ਤਾਂ ਤੁਸੀਂ ਸਾਰਿਆਂ ਨੂੰ ਇੱਕੋ ਘੇਰੇ 'ਚ ਬੰਨ ਲਿਆ ਅਤੇ ਜਿਨ੍ਹਾਂ 'ਤੇ ਤੁਸੀਂ ਸਵਾਲ ਚੱਕ ਰਹੇ ਹੋ ਤੁਸੀਂ ਉਹਨਾਂ ਨੂੰ ਹੀ ਕਹਿ ਰਹੇ ਹੋ ਜਾਂਚ ਕਰਵਾਓ।
ਨਹੀਂ ਮੈਂ ਉਹਨਾਂ ਦੀ ਜਾਂਚ ਤੇ ਤਾਂ ਮੈਂ ਡਿਪੈਂਡ ਹੀ ਨਹੀਂ ਕਰ ਰਿਹਾ ਜੀ। ਮੈਂ ਤਾਂ ਕਹਿੰਦਾ ਆਲ ਪਾਰਟੀ ਕਮੇਟੀ ਬਣਾਉਣ ਦੀ ਮੀਟਿੰਗ ਬਣਾਓ, ਸਾਨੂੰ ਉਹਦਾ ਹਿੱਸਾ ਬਣਾਓ ਤੇ ਫਿਰ ਦੁੱਧ ਦੁੱਧ ਪਾਣੀ ਦਾ ਹੋਏਗਾ। ਮੈਂ ਤਾਂ ਕੈਪਟਨ ਅਮਰਿੰਦਰ ਸਿੰਘ ਨੂੰ ਕਿਹਾ ਹੀ ਨਹੀਂ ਵੀ ਮੈਨੂੰ ਤੁਹਾਡੀ ਐਸਆਈਟੀ ਦੇ ਉੱਪਰ ਜਿਹੜੀ ਤੁਸੀਂ ਬਣਾਈ ਹੈ ਉਹਦੇ ਉੱਪਰ ਭਰੋਸਾ, ਜਾਂ ਤੁਸੀਂ ਕਿਸੇ ਰਿਟਾਇਰਡ ਜੱਜ ਤੋਂ ਸਿਟਿੰਗ ਜੱਜ ਤੋਂ ਕਰਾਓ ਜਾਂ ਸੀਬੀਆਈ ਤੋਂ ਕਰਾਓ। ਮੈਂ ਤਾਂ ਕਹਿ ਰਿਹਾ ਵੀ ਸਾਡੀ ਵਿਧਾਨ ਸਭਾ ਦੀ ਮੈਨੂੰ ਐਂ ਦੱਸੋ ਕੇਪੀ ਜੀ ਸਵਾਲ ਕਿਉਂ ਨਾ ਚੱਕੀਏ। ਸਭ ਤੋਂ ਇਸ ਟਾਈਮ ਪੋਲੀਟੀਕਲ ਤੌਰ ਦੇ ਉੱਪਰ ਸਭ ਤੋਂ ਉੱਪਰਲੇ ਪੰਜਾਬ ਦੇ ਵਿੱਚ ਸਿਆਸੀ ਲੀਡਰ ਦੇ ਉੱਪਰ, ਸਿਆਸੀ ਪਾਏਦਾਨ ਦੇ ਉੱਪਰ ਕੌਣ ਹੈ? ਕੈਪਟਨ ਅਮਰਿੰਦਰ ਸਿੰਘ। ਪੁਲਿਸ ਮਹਿਕਮਾ ਕਿਹਦੇ ਕੋਲ ਹੈ? ਹੋਮ ਡਿਪਾਰਟਮੈਂਟ ਦਾ ਮਿਨਿਸਟਰ ਕੌਣ ਹੈ? ਕੈਪਟਨ ਅਮਰਿੰਦਰ ਸਿੰਘ। ਐਕਸਾਈਜ਼ ਐਂਡ ਟੈਕਸੇਸ਼ਨ ਦਾ ਮਿਨਿਸਟਰ ਕੌਣ ਹੈ? ਕੈਪਟਨ ਅਮਰਿੰਦਰ ਸਿੰਘ। ਕਿਹਦੇ ਜ਼ਿਲ੍ਹੇ ਦੇ ਵਿੱਚ ਚਾਰ ਦੇ ਵਿੱਚ ਤਿੰਨ ਡਿਸਟਿਲਰੀਆਂ ਫੜੀਆਂ ਜਾਂਦੀਆਂ ਨੇ? ਕੈਪਟਨ ਅਮਰਿੰਦਰ ਸਿੰਘ ਦੇ। ਕੈਪਟਨ ਅਮਰਿੰਦਰ ਸਿੰਘ ਦੇ ਆਪਦੇ ਵਜ਼ੀਰ ਔਰ MLA ਕਹਿ ਰਹੇ ਨੇ ਕਿ ਤੁਹਾਡੀ ਨੱਕ ਥੱਲੇ ਸਾਰਾ ਕੁਝ ਕਰ ਰਹੇ, ਤੇ ਸਵਾਲ ਕਿਉਂ ਨਾ ਕਰਾਂ ਜੀ? ਮੇਰਾ ਕੰਮ ਹੈ, ਮੈਂ ਲੋਕਾਂ ਦਾ ਚੌਕੀਦਾਰ ਹੈ, ਕਿਉਂ ਨਾ ਸਵਾਲ ਕਰੀਏ? ਜ਼ਰੂਰ ਕਰਾਂਗੇ ਤੇ ਇਹਨੂੰ ਤਹਿ ਤੱਕ ਲੈ ਕੇ ਵੀ ਜਾਵਾਂਗੇ। ਸਰਕਾਰ ਦੇ ਉੱਪਰ ਸਾਨੂੰ ਕੋਈ ਭਰੋਸਾ ਨਹੀਂ ਹੈਗਾ। ਹਾਂ, ਮੈਂ ਜਿਹੜੇ ਮੈਂ ਨਹੀਂ ਚਾਹੁੰਦਾ ਹੈਗਾ ਵੀ ਇਹ ਸਿਆਸੀ ਘੁੰਮਣ ਕੇ ਏਰੀਆ ਦੇ ਵਿੱਚ ਹੋਰ ਪਵੇ। ਇਸੇ ਕਰਕੇ ਮੈਂ ਕਹਿਣਾ ਵੀ ਸਾਰੀਆਂ ਪਾਰਟੀਆਂ ਦੇ ਇੱਕ ਆਲ ਪਾਰਟੀ ਕਮੇਟੀ ਬਣਾ ਦਿਓ ਤੇ ਤਾਂ ਕਿ ਉਹ ਤੋਂ ਮੁੜ ਕੇ ਸਿਆਸੀ ਬਿਆਨਬਾਜ਼ੀ ਨਾ ਹੋਵੇ, ਕੋਈ ਇੱਕ ਪਾਰਟੀ ਦੂਜੀ ਪਾਰਟੀ ਦੇ ਉੱਪਰ ਐਲੀਗੇਸ਼ਨ ਨਾ ਲਾ ਸਕੇ। ਹੁਣ ਪਹਿਲਾਂ ਕਾਂਗਰਸ ਵਾਲੇ ਕਹੀ ਜਾਂਦੇ ਸੀ ਅਕਾਲੀ ਦਲ ਵਾਲੇ ਚਲਾਉਂਦੇ ਨੇ, ਹੁਣ ਅਕਾਲੀ ਦਲ ਵਾਲੇ ਕਹੀ ਜਾਂਦੇ ਨੇ ਕਾਂਗਰਸ ਵਾਲੇ ਚਲਾਉਂਦੇ ਨੇ। ਜੇ ਇੱਕ ਤੁਸੀਂ ਕਮੇਟੀ ਬਣਾ ਦਿਓ ਤੇ ਸਾਰੇ ਦੇ ਸਾਰੇ ਉਹਦੇ ਵਿੱਚ ਮੈਂਬਰ ਹੋਣ, ਬਿਆਨਬਾਜ਼ੀਆਂ ਬੰਦ ਹੋ ਜਾਣਗੀਆਂ, ਗੱਲ ਦਾ ਕਨਕਲੂਜਨ ਨਿਕਲ ਆਊਗਾ। ਠੀਕ ਹੈ, ਅਕਾਲੀ ਭਾਜਪਾ ਸਰਕਾਰ ਨੇ ਵੀ ਮਾਲੀਏ ਦੇ ਉੱਤੇ ਇਹੋ ਜਿਹਾ ਕੁਛ ਕੀਤਾ ਜਾਂ ਉਹਨਾਂ ਨੇ ਚੰਗਾ ਕੰਮ ਕੀਤਾ ਸੀਗਾ, ਮਾਲੀਆ ਥੋੜ੍ਹਾ ਬਹੁਤ ਬਚਾਇਆ ਸੀ? ਉਹ ਤਾਂ ਦਾਅਵਾ ਕਰਦੇ ਆ ਜਦੋਂ ਕੈਪਟਨ ਅਮਰਿੰਦਰ ਸਿੰਘ ਆਉਂਦੇ ਆ ਉਦੋਂ ਮਾਲੀਆ ਘਟਦਾ ਐਕਸਾਈਜ਼ ਦਾ। ਨਹੀਂ ਨਹੀਂ ਨਹੀਂ, ਮਾਲੀਆ ਮੂਲੀਆ ਉਹਨਾਂ ਨੇ ਕੋਈ ਨਹੀਂ ਬਚਾਇਆ ਜੀ, ਉਹਨਾਂ ਨੇ ਪੂਰਾ ਇਹਨੂੰ ਇੰਸਟੀਟਿਊਸ਼ਨਲਾਈਜ਼ ਕਰਤਾ ਸੀਗਾ ਪਿਛਲੇ 10 ਸਾਲ ਦੀ ਅਕਾਲੀ ਸਰਕਾਰ ਨੇ, ਤੇ ਉਹਨਾਂ ਨੂੰ ਹੁਣ ਮੌਜੂਦਾ ਵਾਲਿਆਂ ਨੇ ਟੇਕ ਓਵਰ ਕਰ ਲਿਆ। ਜਿਹੜਾ ਰੈਵਨਿਊ ਦੀ ਕਲੈਕਸ਼ਨ ਦੀ ਗੱਲ ਹੈ ਉਹ ਪਹਿਲਾਂ ਵਾਲੇ ਸਾਲਾਂ ਦੇ ਵਿੱਚ ਹੁਣ ਨਾਲੋਂ ਵੀ ਘੱਟ ਹੁੰਦੀ ਰਹੀ ਹੈ। ਜੇ 2016-17 ਦੀ ਮੈਂ ਤੁਹਾਨੂੰ ਗੱਲ ਦੱਸ ਦਵਾਂ, ਸਰਕਾਰ ਦਾ ਜਦੋਂ ਅਕਾਲੀ ਦਲ ਦੀ ਸਰਕਾਰ ਦਾ ਲਾਸਟ ਸਾਲ ਸੀਗਾ ਉਦੋਂ 450 ਕਰੋੜ ਹੈ ਜਿਹੜਾ ਉਹਨਾਂ ਦਾ ਡਾਊਨ ਸੀਗਾ, ਤੇ ਉਹੀ 450 ਕਰੋੜ ਹੈ ਜਿਹੜਾ ਉਹ ਠੇਕੇਦਾਰਾਂ ਵੱਲ ਅੱਜ ਖੜਾ। ਜਿਹੜਾ ਆ ਪਿੱਛੇ ਜੇ ਗੱਲ ਆਈ ਸੀ ਕਿ 368 ਕਰੋੜ ਹੈ ਜਿਹੜਾ ਪਿਛਲੀ ਸਰਕਾਰ ਦਾ ਸਰਕਾਰ ਕਰਨੀ ਖੜਾ ਹੈ ਠੇਕੇਦਾਰਾਂ ਵੱਲ ਖੜਾ, ਤੇ ਹੁਣ ਵਾਲਿਆਂ ਨੇ ਲਿਆ ਨੀ ਹੈਗਾ। ਸੋ ਇਸ ਕਰਕੇ ਇੱਕੋ ਥਾਲੀ ਦੇ ਚੱਟੇ ਬੱਟੇ ਨੇ ਜੀ। ਤੇ ਫਿਰ ਤੁਸੀਂ ਅਮਰ ਅਰੋੜਾ ਕਿਵੇਂ ਉਮੀਦ ਕਰ ਸਕਦੇ ਹੋ? ਤੁਸੀਂ ਅਕਾਲੀ ਭਾਜਪਾ ਦੇ ਵੀ ਸਵਾਲ ਚੁੱਕਤੇ, ਕਾਂਗਰਸ ਦੇ ਵੀ ਸਵਾਲ ਚੁੱਕਤੇ, ਇਹ ਵਾਇਆ ਠੀਕ ਹੈ ਤੁਸੀਂ CM ਨੂੰ ਚਿੱਠੀ ਲਿਖੀ ਜਾਂ ਵਾਇਆ ਵਿਧਾਨ ਸਭਾ ਦੇ ਸਪੀਕਰ ਨੂੰ ਚਿੱਠੀ ਲਿਖਣ ਦਾ ਬੰਦਾ ਸੀਗਾ, ਜਾਂ ਤੁਹਾਨੂੰ ਇਹ ਲੱਗਦਾ ਕਿ ਜਿੱਥੇ ਮਰਜ਼ੀ ਚਿੱਠੀ ਲਿਖਦਾ ਜਵਾਬ ਤਾਂ ਕੋਈ ਆਉਣਾ ਨਹੀਂ, ਜੋ ਚਿੱਠੀ ਤਾਂ ਲਿਖਾਂ ਜ਼ਰੂਰ? ਨਹੀਂ ਦੇਖੋ, ਇਸ ਤਰ੍ਹਾਂ ਹੈ ਕਿ ਚਲੋ ਠੀਕ ਹੈ ਕਿ ਨੋ ਡਾਊਟ ਜਿਹੜੇ ਸਪੀਕਰ ਨੇ ਵਿਧਾਨ ਸਭਾ ਦੇ ਉਹ ਇੱਕ ਕਨਸਟੀਟਿਊਸ਼ਨਲ ਬਾਡੀ ਹੁੰਦੇ ਨੇ, ਇੱਕ ਇੰਡੀਪੈਂਡੈਂਟ ਨਾਨ ਪਾਰਟੀਸਨ ਬਾਡੀ ਹੁੰਦੇ ਨੇ, ਪਰ ਸਹੀ ਮਾਇਨੇ ਦੇ ਵਿੱਚ ਇਹ ਕਹਿਣ ਨੂੰ ਗੱਲਾਂ ਹੁੰਦੀਆਂ ਨੇ, ਲਿਖਾ ਪੜ੍ਹੀ ਦੇ ਵਿੱਚ ਹੁੰਦੀਆਂ ਨੇ। ਸਪੀਕਰ ਸਾਹਿਬ ਵੀ ਕਰਦੇ ਤਾਂ ਉਹੀ ਨੇ ਜੋ ਮੁੱਖ ਮੰਤਰੀ ਸਾਹਿਬ ਚਾਹੁੰਦੇ ਨੇ, ਸਰਕਾਰ ਦੇ ਮੁਤਾਬਕ ਉਹਨਾਂ ਨੇ ਚੱਲਣਾ ਹੁੰਦਾ। ਇਸ ਕਰਕੇ ਮੈਂ ਕੈਪਟਨ ਅਮਰਿੰਦਰ ਸਿੰਘ ਨੂੰ ਲਿਖੀ ਹੈ ਕਿਉਂਕਿ ਅੱਜ ਸਵਾਲ ਨੇ ਜਿਹੜੇ ਉਂਗਲਾਂ ਨੇ ਜਿਹੜੀਆਂ ਉਹ ਉਹਨਾਂ ਦੇ ਉੱਪਰ ਉੱਠ ਰਹੀਆਂ ਨੇ, ਉਹਨਾਂ ਦੇ MLA ਮੰਤਰੀ ਉਹਨਾਂ ਨੂੰ ਸਵਾਲ ਕਰ ਰਹੇ ਨੇ, ਉਹ ਰਾਣਾ KP ਨੂੰ ਨਹੀਂ ਕਰ ਰਹੇ ਹੈਗੇ। ਸੋ ਇਸ ਕਰਕੇ ਮੈਂ ਉਹਨਾਂ ਨੂੰ ਲੈਟਰ ਲਿਖੀ ਹੈ। ਤਾਂ ਲੱਗਦਾ ਕਿ ਕੈਪਟਨ ਅਮਰਿੰਦਰ ਸਿੰਘ ਖੁਦ ਇਸ ਨੈਕਸਸ ਵਿੱਚ ਸ਼ਾਮਲ ਹੋ ਸਕਦੇ ਆ? ਨਹੀਂ ਦੇਖੋ KP ਜੀ, ਮੈਂ ਇਸ ਗੱਲ ਨੂੰ ਜਿਹੜੀ ਗੱਲ ਦੇ ਮੇਰੇ ਕੋਲ ਫੈਕਟਸ ਨਾ ਹੋਣ, ਮੈਂ ਅੱਖੀਂ ਦੇਖੀ ਨਾ ਹੋਵੇ ਜਾਂ ਮੈਂ ਕੰਨੀ ਸੁਣੀ ਨਾ ਹੋਵੇ, ਸਿਰਫ ਔਰ ਸਿਰਫ ਤੁਹਾਡੇ ਪ੍ਰੋਗਰਾਮ ਦੀ TRP ਵਧਾਉਣ ਦੇ ਲਈ ਤੇ ਆਪ ਖਬਰਾਂ ਦੇ ਵਿੱਚ ਰੈਲੇਵੈਂਟ ਰਹਿਣ ਦੇ ਲਈ ਮੈਂ ਅਜਿਹਾ ਬਿਆਨਬਾਜ਼ੀ ਨਾ ਕਦੇ ਕੀਤੀ ਹੈ ਤੇ ਨਾ ਕਦੇ ਕਰਾਂਗਾ। ਹਾਂ, ਮੈਂ ਇੰਨਾ ਜ਼ਰੂਰ ਮੰਨ ਕੇ ਚੱਲਦਾ ਔਰ ਇਹ ਕਹਿਣ ਦੇ ਵਿੱਚ ਮੈਨੂੰ 1% ਵੀ ਨਾ ਕੋਈ ਵਹਿਮ ਹੈ ਨਾ ਕੋਈ ਸੰਗ ਹੈ ਕਿ ਜੇ ਕੈਪਟਨ ਅਮਰਿੰਦਰ ਸਿੰਘ ਜਿਹੜੇ ਕਿ ਹੋਮ ਮਿਨਿਸਟਰ ਵੀ ਨੇ, ਐਕਸਾਈਜ਼ ਐਂਡ ਟੈਕਸੇਸ਼ਨ ਮਿਨਿਸਟਰ ਵੀ ਨੇ ਤੇ ਚੀਫ ਮਿਨਿਸਟਰ ਵੀ ਨੇ, ਜੇ ਉਹਨਾਂ ਦੀ ਨੱਕ ਦੇ ਥੱਲੇ ਏਡੇ ਵੱਡੇ ਘਪਲੇ ਚੱਲ ਰਹੇ ਨੇ ਤੇ ਇਹਦੇ ਛਿੱਟੇ ਨੇ ਜਿਹੜੇ ਉਹਨਾਂ ਦੇ ਦਾਮਨ ਤੱਕ ਵੀ ਜਾਂਦੇ ਨੇ, ਜੇ ਉਹ ਇਸ ਘਪਲੇ ਨੂੰ ਸਰਪ੍ਰਸਤੀ ਦੇ ਰਹੇ ਨੇ, ਇਹਨਾਂ ਨੂੰ ਚਲਾਈ ਰੱਖਣਾ ਚਾਹੁੰਦੇ ਨੇ, ਇਹਨਾਂ ਨੂੰ ਬੰਦ ਨਹੀਂ ਕਰ ਸਕਦੇ ਹੈਗੇ ਜਾਂ ਬੰਦ ਕਰਨਾ ਨਹੀਂ ਚਾਹੁੰਦੇ ਹੈਗੇ, ਤਿੰਨਾਂ ਕੰਡੀਸ਼ਨਾਂ ਦੇ ਵਿੱਚ ਹੀ ਇਜ਼ ਰਿਸਪੋਨਸੀਬਲ ਫਾਰ ਇਟ। ਤੁਹਾਨੂੰ ਮੁੱਖ ਮੰਤਰੀ ਦੀ ਪੁਸ਼ਤ ਪਨਾਈ ਨਹੀਂ ਲੱਗਦੀ? ਬਿਲਕੁਲ ਲੱਗਦੀ ਹੈ ਜੀ, 100% ਲੱਗਦੀ ਹੈ। ਮੁੱਖ ਮੰਤਰੀ ਦੀ ਪੁਸ਼ਤ ਪਨਾਈ ਤੋਂ ਬਿਨਾਂ ਤਾਂ ਇਹ ਸੰਭਵ ਹੀ ਨਹੀਂ ਹੈ। ਇਹੀ ਤਾਂ ਮੈਂ ਇਹਦੇ ਵਿੱਚ ਲਿਖਿਆ ਲੈਟਰ ਦੇ ਵਿੱਚ, ਮੈਂ ਪੁਸ਼ਤ ਬਣਾਈ ਕੈਪਟਨ ਅਮਰਿੰਦਰ ਸਿੰਘ ਦੀ ਵੀ ਲਿਖਿਆ, ਉਹਨਾਂ ਦੀ ਨੱਕ ਦੇ ਵਾਲ ਨੇ ਜਿਹੜੇ ਲੋਕ ਇਹ ਚਲਾ ਰਹੇ ਨੇ, ਤਾਂ ਮੈਂ ਸਪਸ਼ਟ ਹੀ ਕਹਿਣਾ। ਪਰ ਜਿਹੜੀ ਗੱਲ ਤੁਸੀਂ ਕਹਿੰਦੇ ਹੋ ਵੀ ਇਸ ਮਾਫੀਆ ਦਾ 2 ਨੰਬਰ ਦਾ ਪੈਸਾ ਮੁੱਖ ਮੰਤਰੀ ਕੋਲ ਜਾਂਦਾ ਕਿ ਨਹੀਂ ਜਾਂਦਾ, ਮੈਂ ਉਹ ਗੱਲ ਜਦੋਂ ਤੱਕ ਮੇਰੇ ਕੋਲ ਫੈਕਟਸ ਨਹੀਂ ਹੋਣਗੇ, ਜਦੋਂ ਤੱਕ ਮੇਰੇ ਕੋਲ ਤੱਥ ਤੇ ਸਬੂਤ ਨਹੀਂ ਹੋਣਗੇ, ਮੈਂ ਨਹੀਂ ਕਹੂੰਗਾ। ਪਰ ਡੈਫੀਨੇਟਲੀ ਯੈਸ, ਇਹਦੇ ਵਿੱਚ ਪੁਸ਼ਤ ਪਨਾਈ ਹੈ ਜਿਹੜੀ
ਉਹਨਾਂ ਨੂੰ ਥਾਪੜਾ ਦੇ ਕੇ ਰੱਖਣ ਦਾ ਕੰਮ ਹੈ ਉਹ ਕੈਪਟਨ ਅਮਰਿੰਦਰ ਸਿੰਘ ਜੀ ਜ਼ਰੂਰ ਕਰ ਰਹੇ ਨੇ। ਮੌਜੂਦਾ ਸਰਕਾਰ ਦੀ ਪੁਸ਼ਤ ਪਰਾਈ ਤੁਸੀਂ ਕਹਿ ਰਹੇ ਹੋ, ਪਿਛਲੀ ਸਰਕਾਰ ਦੀ ਪੁਸ਼ਤ ਪਰਾਈ ਜਾਂ ਪਿਛਲੀ ਸਰਕਾਰ ਦੇ ਕਿਸੇ ਲੀਡਰ ਦਾ ਰੋਲ ਤਾਂ ਨਹੀਂ ਨਜ਼ਰ ਆਉਂਦਾ ਦੇਵੇ ਤੁਹਾਨੂੰ? ਨਹੀਂ, ਤੁਸੀਂ ਦੇਖੋ ਕੇਪੀ ਜੀ, ਇਸ ਤਰ੍ਹਾਂ ਹੁੰਦਾ ਹੁੰਦਾ ਹੈ ਕਿ ਜਦੋਂ ਇੱਕ ਮਾਫੀਆ ਨੂੰ ਤੁਸੀਂ ਗਲਤ ਚੀਜ਼ ਨੂੰ ਇੰਸਟੀਟਿਊਸ਼ਨਲਾਈਜ਼ ਕਰ ਦੋ, ਫਿਰ ਉਹ ਆਪਦੇ ਤੌਰ ਤਰੀਕੇ ਨੇ ਜਿਹੜੇ ਬਣਾ ਲੈਂਦੇ ਨੇ ਵੀ ਕਿਵੇਂ ਮੌਜੂਦਾ ਸਰਕਾਰ ਦੇ ਉਹ ਰਾਜਪੂਤ ਬਣ ਜਾਂਦੇ ਹੁੰਦੇ ਨੇ ਅਸਲ ਦੇ ਵਿੱਚ, ਉਹ ਜਿਹਦਾ ਰਾਜ ਉਸੇ ਦੇ ਪੂਤ ਬਣ ਜਾਂਦੇ ਨੇ ਉਹਨਾਂ ਨੂੰ ਹੀ ਕਾਣਾ ਕਰ ਲੈਂਦੇ ਨੇ, ਤੇ ਇਹਦੇ ਵਿੱਚ ਤਾਂ ਕੋਈ ਦੋ ਰਾਏ ਹੈ ਨਹੀਂ ਵੀ ਉਹਨਾਂ ਉਸ ਸਮੇਂ ਉਹ ਲੋਕ ਅਕਾਲੀ ਦਲ ਦੇ ਲੋਕ ਮੂਹਰੇ ਲੱਗੇ ਹੋਏ ਸੀਗੇ, ਕਾਂਗਰਸੀ ਮਾੜਾ ਮੋਟਾ ਮਗਰ ਹੋਣਗੇ, ਤੇ ਹੁਣ ਕਾਂਗਰਸ ਦੇ ਮੂਹਰੇ ਲੱਗੇ ਹੋਏ ਨੇ ਕੁਛ ਕੁ ਬੰਦੇ। ਮੈਂ ਸਾਰਿਆਂ ਨੂੰ ਨਹੀਂ ਕਹਿ ਰਿਹਾ ਹੈਗਾ, ਨਾ ਅਕਾਲੀਆਂ ਨੂੰ ਨਾ ਕਾਂਗਰਸੀਆਂ ਨੂੰ, ਕੁਛ ਕੁ ਇੱਧਰੋਂ ਨੇ ਕੁਛ ਕੁ ਉੱਧਰੋਂ ਨੇ ਜਿਹੜੇ ਕਿ ਜਿਨ੍ਹਾਂ ਦੇ ਕਿਸੇ ਦਾ ਇੰਟਰਸਟ ਰੇਤ ਮਾਫੀਆ 'ਚ ਹੈ, ਕਿਸੇ ਦਾ ਇੰਟਰਸਟ ਸ਼ਰਾਬ ਮਾਫੀਆ 'ਚ ਹੈ, ਕਿਸੇ ਦਾ ਟਰਾਂਸਪੋਰਟ ਮਾਫੀਆ 'ਚ ਹੈ, ਆਹ ਕੁਛ ਜਿਹੜਾ ਸਾਰਾ ਚੱਲੀ ਇਹਦੇ ਇੱਕ ਫਿਕਸਡ ਮੈਚ ਹੈ ਜਿਹੜਾ ਉਹ ਚੱਲ ਰਿਹਾ ਪੰਜਾਬ ਦੇ ਵਿੱਚ। ਇਕੱਲੀ ਬਿਊਰੋਕਰੇਸੀ ਤਾਂ ਨਹੀਂ ਸਾਰਾ ਕੁਛ ਕਰ ਸਕਦੀ? ਨਹੀਂ ਕਰ ਸਕਦੀ ਜੀ, ਮਤਲਬ ਹੀ ਨਹੀਂ ਹੈਗਾ, ਬਿਊਰੋਕਰੇਸੀ ਦੀਆਂ ਲੱਤਾਂ 'ਚ ਇੰਨਾ ਭਾਰੀ ਨਹੀਂ ਹੁੰਦਾ ਹੈਗਾ ਵੀ ਉਹ ਇਕੱਲੇ ਕੁਛ ਕਰ ਜਾਣ। ਦੇਖੋ ਬਿਊਰੋਕਰੇਸੀ ਬੜੀ ਬੜੀ ਸਿਆਣੀ ਹੁੰਦੀ ਹੈ, ਬੜੀ ਸ਼ੈਤਾਨ ਹੁੰਦੀ ਹੈ, ਉਹ ਉਦੋਂ ਅਜਿਹਾ ਕੁਛ ਕਰਦੀ ਹੈ ਜਦੋਂ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਜਿਹੜੇ ਲੀਡਰ ਨੇ ਉਹਨਾਂ ਤੋਂ ਸਵਾਲ ਪੁੱਛਣੇ ਨੇ, ਜਿਹੜੇ ਮੁੱਖ ਮੰਤਰੀ ਜਾਂ ਮੰਤਰੀਆਂ ਨੇ ਸਵਾਲ ਕਰਨੇ ਨੇ, ਉਹ ਜੇ ਆਪ ਕਾਣੇ ਹੋਣ, ਉਹਨਾਂ ਨੂੰ ਉਹਨਾਂ ਦੇ ਪੋਲੀਟੀਕਲ ਕਲਾਸ ਦੇ ਜੇ ਲੂਪ ਹੋਲ ਨੇ ਜਿਹੜੇ ਉਹ ਬਿਊਰੋਕਰੇਸੀ ਨੂੰ ਪਤਾ ਹੋਣ, ਤੇ ਫਿਰ ਚੱਲਦੀ ਗੰਗਾ 'ਚ ਉਹ ਵੀ ਨਹਾਉਣਾ ਸ਼ੁਰੂ ਕਰ ਦਿੰਦੇ ਨੇ। ਜੇ ਇਹ ਪਤਾ ਹੋਵੇ ਵੀ ਲੀਡਰ ਇਮਾਨਦਾਰ ਨੇ ਤੇ ਕਿਸੇ ਦੀ ਹਿੰਮਤ ਨਹੀਂ ਹੈਗੀ, ਲੱਤਾਂ 'ਚ ਇੰਨਾ ਭਾਰ ਨਹੀਂ ਹੁੰਦਾ ਹੈਗਾ ਵੀ ਚਵਾਨੀ ਦੀ ਠੱਗੀ ਵੀ ਲਾ ਜਾਣ ਪੰਜਾਬ ਨੂੰ। ਸਿਆਸੀ ਲੋਕਾਂ ਨੂੰ ਇਸ ਕਾਰੋਬਾਰ ਵਿੱਚ ਹੋਣਾ ਚਾਹੀਦਾ? ਚਾਣਕਿਆ ਨੇ ਇੱਕ ਗੱਲ ਕਹੀ ਸੀਗੀ ਜੀ ਵੀ ਜਿਸ ਦੇਸ਼ ਦੇ ਰਾਜਾ ਦਾ ਰਾਜਾ ਵਪਾਰੀ ਬਣ ਜੇ ਉਸ ਦੇਸ਼ ਦੀ ਜਨਤਾ ਭਿਖਾਰੀ ਬਣ ਜਾਂਦੀ ਹੈ। ਅੱਜ ਪੰਜਾਬ ਦੇ ਨਾਲ ਉਹੀ ਹੋ ਰਿਹਾ ਹੈ। 1985-86 ਦੇ ਵਿੱਚ ਰੈਵਨਿਊ ਸਰਪਲਸ ਸਟੇਟ ਸੀ ਪੰਜਾਬ, ਅੱਜ 2.5 ਲੱਖ ਕਰੋੜ ਦਾ ਕਰਜ਼ਈ ਹੋ ਗਿਆ। ਅੱਜ ਤੱਕ ਕੇਪੀ ਜੀ ਤੁਸੀਂ ਕਦੇ ਕਿਸੇ MLA ਨੂੰ, ਮੰਤਰੀ ਨੂੰ, ਮੁੱਖ ਮੰਤਰੀ ਨੂੰ ਜਾਂ IAS ਅਫਸਰ ਨੂੰ ਤੁਸੀਂ ਕਦੇ ਕੰਗਾਲ ਹੁੰਦੇ ਦੇਖਿਆ, ਬੈਂਕਰਪਟ ਹੁੰਦੇ ਦੇਖਿਆ? ਨਹੀਂ ਦੇਖਿਆ ਹੋਣਾ ਹੈਗਾ। ਤੇ ਫਿਰ ਇਹ ਕਿਵੇਂ ਜਾਇਜ਼ ਹੈ? ਲੋਕਾਂ ਨੂੰ ਮੈਂ ਕਹਿੰਦਾ ਇਹਨੇ ਸਵਾਲ ਪੁੱਛਣਾ ਚਾਹੀਦਾ ਹੈ, ਲੀਡਰਾਂ ਦੇ ਮੂੰਹ ਤੇ ਪੁੱਛਣਾ ਚਾਹੀਦਾ ਹੈ ਕਿ ਅਸੀਂ ਤੁਹਾਨੂੰ ਆਪਦੀ ਬੇੜੀ ਦਾ ਮੱਲਾ ਬਣਾਇਆ ਸੀਗਾ, ਤੁਸੀਂ ਫਰਸ਼ ਤੋਂ ਅਰਸ਼ ਤੇ ਪਹੁੰਚ ਗਏ ਤੇ ਪੰਜਾਬ ਨੂੰ ਔਰ ਜਨਤਾ ਨੂੰ ਪੰਜਾਬ ਦੀ ਨੂੰ ਅਰਸ਼ ਤੋਂ ਫਰਸ਼ ਤੇ ਸਿੱਟ ਦਿੱਤਾ। ਇਹ ਸਵਾਲ ਜਦੋਂ ਤੱਕ ਲੋਕ ਨਹੀਂ ਕਰਨਗੇ ਉਦੋਂ ਤੱਕ ਸਿਆਸੀ ਜਮਾਤ ਹੈ ਜਿਹੜੀ ਸਹੀ ਨਹੀਂ ਹੋਊਗੀ। ਪੰਜਾਬ ਨੂੰ ਕਿੰਨਾ ਨੁਕਸਾਨ ਹੋ ਰਿਹਾ ਇਹ ਸ਼ਰਾਬ ਮਾਫੀਆ ਦੀ ਵਜ੍ਹਾ ਕਰਕੇ, ਕਿੰਨੇ ਮਾਲੀਏ ਦਾ ਨੁਕਸਾਨ ਹੋ ਰਿਹਾ? ਮੇਰੀ ਆਪਣੀ ਇੱਕ ਅਸੈਸਮੈਂਟ ਹੈ ਜੀ ਕਿ ਅੱਜ 5,000 ਕਰੋੜ ਦਾ ਮਾਲੀਆ ਜਿਹੜਾ ਉਹ ਇਕੱਠਾ ਹੁੰਦਾ ਹੈ, ਇਹ ਬੜੇ ਆਰਾਮ ਦੇ ਨਾਲ 10 ਤੋਂ 12,000 ਕਰੋੜ ਹੈ ਜਿਹੜਾ, ਯਾਨੀ ਕਿ 5-6,000 ਕਰੋੜ ਹੈ ਜਿਹੜਾ ਉਹ ਬੜੇ ਆਰਾਮ ਦੇ ਨਾਲ ਪਹੁੰਚ ਸਕਦਾ ਹੈ, ਬੜੇ ਆਰਾਮ ਦੇ ਨਾਲ। ਅਮਰ ਅਰੋੜਾ, ਇੱਕ ਸ਼ਰਾਬ ਦੇ ਠੇਕੇਦਾਰ ਆ ਜਿਹੜੇ ਸ਼ਰਾਬ ਦੇ ਕਾਰੋਬਾਰੀ ਹੈ, ਉਹਨਾਂ ਦੀਆਂ ਡਿਮਾਂਡਸ ਬਾਰੇ ਤੁਹਾਨੂੰ ਲੋਕਾਂ ਨੂੰ ਬੋਲਣਾ ਚਾਹੀਦਾ ਜਾਂ ਨਹੀਂ ਬੋਲਣਾ ਚਾਹੀਦਾ? ਨਹੀਂ, ਕੀ ਡਿਮਾਂਡ ਨੇ ਜੀ ਉਹਨਾਂ ਦੀਆਂ ਜਿਹੜੇ ਉਹ ਵਾਰ ਵਾਰ ਡਿਮਾਂਡ ਕਰਦੇ ਆ ਕਿ ਸਾਨੂੰ ਆ COVID-19 ਦੇ ਵਿੱਚ ਜਿਹੜਾ ਸਾਡਾ ਨੁਕਸਾਨ ਹੋਇਆ, ਹਾਲਾਂਕਿ ਉਹਦੇ ਬਾਰੇ ਕਈ ਫੈਸਲੇ ਹੋ ਚੁੱਕੇ ਆ, ਉਸ ਦੇ ਬਾਵਜੂਦ ਜਿਹੜਾ ਸਵਾਲ ਉਹਨਾਂ 'ਤੇ ਵੀ ਉੱਠਦਾ ਹੈ ਕਿ ਸ਼ਰਾਬ ਆ ਜਿਹੜੀ ਨਜਾਇਜ਼ ਵੇਚੀ ਗਈ ਉਹਨਾਂ ਦੇ ਠੇਕਿਆਂ ਤੋਂ, ਉਸ ਬਾਰੇ ਸਵਾਲ ਆ ਜਿਹੜੇ ਉਹ ਦੱਬੇ ਰਹਿ ਰਹੇ ਆ। ਅਮਰ ਅਰੋੜਾ, ਕਰਫਿਊ ਦੌਰਾਨ ਸ਼ਰਾਬ ਮਿਲਦੀ ਰਹੀ ਆ, ਉਸ ਦਾ ਜ਼ਿਕਰ ਵੀ ਤੁਸੀਂ ਲੋਕ ਘੱਟ ਕਰਦੇ ਪਏ ਹੋ। ਇਹਦੇ ਵਿੱਚ ਕੋਈ ਦੋ ਰਾਇਆ ਨਹੀਂ ਹੈਗੀ ਕਿ ਕਰਫਿਊ ਦੇ ਦੌਰਾਨ ਵੀ 2 ਨੰਬਰ ਦੀ ਸ਼ਰਾਬ ਹੈ ਜਿਹੜੀ ਉਹ ਡਿਸਟਿਲਰੀਆਂ 'ਚੋਂ 2 ਨੰਬਰ ਦੇ ਵਿੱਚ ਨਿਕਲਦੀ ਰਹੀ ਹੈ ਤੇ ਠੇਕਿਆਂ ਵੱਲੋਂ ਉਹ ਸਪਲਾਈ ਘਰ ਘਰ ਹੁੰਦੀ ਰਹੀ ਹੈ, 'ਚ ਕੋਈ ਦੋ ਰਾਇਆ ਨਹੀਂ ਹੈ, ਨੰਬਰ 1। ਨੰਬਰ 2 ਜਿਹੜੇ ਉਹਨਾਂ ਦੇ ਨੁਕਸਾਨ ਦੀ ਗੱਲ ਹੈ, ਕੇਪੀ ਜੀ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਹੈਗੀ, ਸਰਕਾਰ ਨੇ ਅੱਜ ਇੱਕ ਕੈਪਟਨ ਸਾਹਿਬ ਨੇ ਕਮੇਟੀ ਬਣਾ ਦੀ ਪਿਛਲੇ 20 ਦਿਨਾਂ ਦਾ, ਸਿਰਫ ਔਰ ਸਿਰਫ ਸ਼ਰਾਬ ਡਿਸਟਿਲਰੀਆਂ ਠੇਕੇਦਾਰ ਇਹਨਾਂ ਦਾ ਹੀ ਮਸਲਾ ਚੱਲ ਰਿਹਾ, ਹੋਰ ਕਿਸੇ ਦੀ ਵਰਗ ਦੀ ਕੋਈ ਗੱਲ ਹੀ ਨਹੀਂ ਕਰਦਾ ਹੈਗਾ। ਹੋਰ ਪੰਜਾਬ ਸਰਕਾਰ ਨੇ ਕਿਸੇ ਨੂੰ ਇੱਕ ਰੱਤੀ ਇੱਕ ਕਹਿੰਦੇ ਵੀ ਗਲੀ ਵਾਲੀ ਜਿਹੜਾ ਖੋਟਾ ਸਿੱਕਾ ਹੁੰਦਾ ਹੈ ਉਹ ਵੀ ਨਹੀਂ ਦਿੱਤਾ ਹੈਗਾ, ਤੇ ਸਿਰਫ ਔਰ ਸਿਰਫ ਸ਼ਰਾਬ ਦੇ ਠੇਕੇਦਾਰਾਂ ਨੂੰ, ਕਾਰੋਬਾਰੀਆਂ ਨੂੰ ਨੁਕਸਾਨ ਨਾ ਹੋ ਜੇ ਇਸ ਕਰਕੇ 3 ਮੈਂਬਰੀ ਕਮੇਟੀ ਬਣਾ ਦਿੱਤੀ, ਉਹ ਪੰਜਾਬ ਦੇ ਵਿੱਚ ਉਹ ਮੀਟਿੰਗਾਂ ਕਰਦੇ ਫਿਰਦੇ ਨੇ। ਸੋ ਇਸ ਕਰਕੇ ਮੈਂ ਇਸ ਗੱਲ ਨੂੰ ਜਾਇਜ਼ ਨਹੀਂ ਸਮਝਦਾ ਹੈਗਾ ਕਿ ਉਹਨਾਂ ਨੂੰ ਘਾਟਾ ਨਾ ਪੈ ਜੇ, ਇਸ ਗੱਲ ਦੀ ਸਰਕਾਰ ਨੂੰ ਫਿਕਰ ਹੈ ਤੇ ਬਾਕੀ ਸਾਰੇ ਵਰਗ ਨੇ ਜਿਹੜੇ ਉਹਨਾਂ ਨੂੰ ਪੁੱਛਦਾ ਕੋਈ ਨਹੀਂ ਹੈਗਾ। ਤੇ ਅਮਰ ਅਰੋੜਾ, ਤੁਹਾਨੂੰ ਇਹ ਲੱਗਦਾ ਨਹੀਂ ਅਸੀਂ ਵੀ ਸਿਹਤ ਸਹੂਲਤਾਂ ਦੀ ਗੱਲ ਛੱਡ ਕੇ ਤੇ ਸ਼ਰਾਬ ਦੀਆਂ ਗੱਲਾਂ ਕਰੀ ਜਾਂਦੇ ਹਾਂ? ਉਹ ਤਾਂ ਹੈ ਜੀ, ਉਹ ਤਾਂ ਹੋਰ 20 ਦਿਨਾਂ ਦਾ ਚੱਲ ਕੀ ਰਿਹਾ, ਇਸੇ ਕਰਕੇ ਸ਼ਰਾਬ ਦੇ ਘਚੋਲੇ ਨੇ ਹੀ ਜਿਹੜੇ ਹਜ਼ੂਰ ਸਾਹਿਬ ਤੋਂ ਯਾਤਰੀ ਆਏ ਸੀ ਉਹਨਾਂ ਨੂੰ ਸੰਭਾਲ ਸਕੇ ਹੈਗੇ। ਕੋਈ ਅੱਜ ਰਾਸ਼ਨ ਦੀ ਗੱਲ ਨਹੀਂ ਕਰ ਰਿਹਾ, ਕੋਈ ਸਿਹਤ ਸਹੂਲਤਾਂ ਦੀ ਗੱਲ ਨਹੀਂ ਕਰ ਰਿਹਾ ਹੈਗਾ, ਸਿਰਫ ਅਸਰ ਸ਼ਰਾਬ ਸ਼ਰਾਬ ਸਵੇਰ ਤੋਂ ਸ਼ਰਾਬ ਦਾ ਡੰਕਾ ਵੱਜਣਾ ਸ਼ੁਰੂ ਹੋ ਜਾਂਦਾ, ਰਾਤ ਤੱਕ ਉਹੀ ਚੱਲੀ ਜਾਂਦਾ। ਇੱਕ ਆਖਰੀ ਸਵਾਲ, ਕੀ ਤੁਹਾਨੂੰ ਕੋਈ ਕਾਨੂੰਨੀ ਰਸਤਾ ਵੀ ਅਖਤਿਆਰ ਕਰਨਾ ਚਾਹੀਦਾ ਇਸ ਪੂਰੇ ਮਾਮਲੇ ਵਿੱਚ, ਜਾਂ ਤੁਸੀਂ ਸਿਆਸੀ ਰਸਤੇ ਰਾਹੀਂ ਚੱਲੋਗੇ?
ਨਹੀਂ ਕਾਨੂੰਨੀ ਰਸਤਾ ਕਿਵੇਂ ਅਖਤਿਆਰ ਕਰੀਏ ਜੀ? ਮੇਰੀ ਇੱਕ ਦੋ ਵਕੀਲਾਂ ਨਾਲ ਗੱਲ ਹੋਈ ਹੈ ਮੈਨੂੰ ਕੇਪੀ ਜੀ, ਕਾਨੂੰਨੀ ਰਸਤਾ ਉਦੋਂ ਅਡਾਪਟ ਹੁੰਦਾ ਹੁੰਦਾ ਜਦੋਂ ਮੈਂ ਕਹਿ ਰਿਹਾ, ਤੁਸੀਂ ਕਹਿ ਰਹੇ ਹੋ, ਸਾਰਾ ਪੰਜਾਬ ਕਹਿ ਰਿਹਾ ਕਿ ਪੰਜਾਬ ਦੇ ਮਾਲੀਏ ਦਾ ਨੁਕਸਾਨ ਹੋ ਰਿਹਾ, ਪੰਜਾਬ ਲੁੱਟਿਆ ਜਾ ਰਿਹਾ ਹੈ, ਉਹਨੂੰ ਕਾਨੂੰਨੀ ਰਸਤਾ ਉਹ ਉਦੋਂ ਅਡਾਪਟ ਹੋਊਗਾ ਜਦੋਂ ਸਰਕਾਰ ਆਪ ਕਹੂਗੀ ਵੀ ਹਾਂ ਸਾਡਾ ਨੁਕਸਾਨ ਹੋ ਰਿਹਾ ਹੈ। ਸਰਕਾਰ ਦੇ ਐਕਸਾਈਜ਼ ਡਿਪਾਰਟਮੈਂਟ ਦੇ ਮਿਨਿਸਟਰ ਤਾਂ ਪਰਸੋਂ ਸੀਐਮ ਸਾਹਿਬ ਨੂੰ ਕਹੀ ਜਾਂਦੇ ਨੇ ਵੀ ਕੋਈ ਨੁਕਸਾਨ ਹੀ ਨਹੀਂ ਹੋਇਆ ਹੈਗਾ, ਕੋਰਟ ਦੇ ਵਿੱਚ ਉਹਦੀ ਜਾ ਸਕਦੇ ਆ ਜਦੋਂ ਜਿਹੜੀਆਂ ਕੰਸਰਨਡ ਪਾਰਟੀਆਂ ਨੇ ਉਹਨਾਂ 'ਚ ਆਪਸ ਕੋਈ ਕਨਫਲਿਕਟ ਪਵੇ। ਹੁਣ ਇੱਥੇ ਤਾਂ ਵਾੜੀ ਖੇਤ ਨੂੰ ਖਾਣ ਲੱਗੀ ਹੋਈ ਹੈ, ਸਰਕਾਰੀ ਆਪਦਾ ਖਜ਼ਾਨਾ ਜਿਹੜਾ ਉਹ ਠੇਕੇਦਾਰਾਂ ਨੂੰ ਤੇ ਡਿਸਟਿਲਰੀਆਂ ਨੂੰ ਲੁਟਾਉਣ ਲੱਗੀ ਹੋਈ ਹੈ। ਉਹ ਤਾਂ ਕਹਿੰਦੇ ਸਾਡਾ ਡਿਸਪਿਊਟ ਹੀ ਕੋਈ ਨਹੀਂ ਹੈਗਾ, ਤੁਸੀਂ ਕੌਣ ਹੋ? ਖਾਮਖਾ ਆਪਾਂ, ਤੁਸੀਂ ਮੈਂ ਲੋਕ, ਆਪਾਂ ਤਾਂ ਖਾਮਖਾ ਵਿੱਚ ਵੜ ਰਹੇ ਹਾਂ ਤਾਂ ਕਿ ਪੰਜਾਬ ਨੂੰ ਬਚਾ ਲਈਏ। ਆਮ ਆਦਮੀ ਪਾਰਟੀ ਕੋਈ ਪਟੀਸ਼ਨ ਨਹੀਂ ਪਾ ਸਕਦੀ ਇਹਦਾ ਮਤਲਬ? ਨਹੀਂ ਦੱਸੋ ਕਿਵੇਂ ਪਾਈਏ ਜੀ? ਲੀਗਲੀ ਤੁਸੀਂ ਜਦੋਂ ਕੋਈ ਕਨਫਲਿਕਟ ਪੈਦਾ ਹੋ ਜਾਂਦਾ ਹੈ, ਜਦੋਂ ਕੋਈ ਟਸਲ ਪੈਦਾ ਹੋ ਜਾਂਦਾ ਹੈ, ਕੋਰਟ ਉਦੋਂ ਐਪਲੀਕੇਸ਼ਨ ਐਂਟਰਟੇਨ ਕਰਦੀ ਹੈ। ਅਸੀਂ, ਤੁਸੀਂ ਤੇ ਮੈਂ, ਪੰਜਾਬ ਦੀ ਜਨਤਾ, ਅੱਜ ਥਰਡ ਪਾਰਟੀ ਆ ਜਿਹੜੀ ਐਕਸਾਈਜ਼ ਪਾਲਿਸੀ ਹੈ ਉਹ ਬਣਾਈ ਕਿ ਨਹੀਂ ਹੈ ਪੰਜਾਬ ਸਰਕਾਰ ਨੇ? ਨਹੀਂ ਸਰ, ਜਿਹੜੀ ਤੁਸੀਂ ਆਰਟੀਏ ਦੀ ਗੱਲ ਕਰਦੇ ਹੋ ਅਮਰੋੜਾ, ਜਿਹੜੀ ਤੁਸੀਂ ਆਰਟੀਏ ਦੀ ਗੱਲ ਕਰਦੇ ਹੋ, ਉਹਦੇ ਬਿਹਾਫ ਤੇ ਜਾਇਆ ਜਾ ਸਕਦਾ? ਨਹੀਂ, ਉਹਦੇ ਬਿਹਾਫ ਦੇ ਉੱਪਰ ਤਾਂ ਜਾਇਆ, ਆਰਟੀਆਈ ਗੱਲ ਨੂੰ ਸਮਝੋ ਤੁਸੀਂ, ਆਰਟੀਆਈ ਦੇ ਨਾਲ ਖੁਲਾਸਾ ਹੋ ਸਕਦਾ ਹੈ। ਆਰਟੀਆਈ ਦੇ ਵਿੱਚ ਕਿਹਦੇ ਕਿਹਦੇ ਉੱਪਰ FIR ਦਰਜ ਨੇ? ਸਰਕਾਰ ਕੱਲ ਨੂੰ ਆਪਦੇ ਬਿਆਨ ਦੇ ਵਿੱਚ ਦੇ ਦੂ ਜੀ ਵੀ ਸਾਨੂੰ ਸ਼ਰਾਬ ਮਿਲੀ ਸੀਗੀ ਜੀ, ਅਸੀਂ FIR ਦਰਜ ਕਰਤੀ, ਉਸ ਤੋਂ ਅੱਗੇ ਕੀ FIR ਦਰਜ? ਚਲੋ, ਕੁੱਲ ਮਿਲਾ ਕੇ ਕੇਸ ਕਮਜ਼ੋਰ ਹੈ, ਕੁੱਲ ਮਿਲਾ ਕੇ ਕੇਸ ਕਮਜ਼ੋਰ ਹੈ, ਕੇਸ ਕੋਰਟ ਦੀ ਕਚਹਿਰੀ ਦੇ ਵਿੱਚ ਕੇਸ ਕਮਜ਼ੋਰ ਹੈ, ਲੋਕਾਂ ਦੀ ਕਚਹਿਰੀ ਦੇ ਵਿੱਚ ਇਸ ਤੋਂ ਮਜ਼ਬੂਤ ਕੇਸ ਹੋ ਨਹੀਂ ਸਕਦਾ ਹੈਗਾ। ਚਲੋ, ਬਹੁਤ ਬਹੁਤ ਧੰਨਵਾਦ ਅਮਰ ਅਰੋੜਾ, ਤੁਸੀਂ ਬੜੀ ਬੇਬਾਕੀ ਨਾਲ ਸਾਨੂੰ ਸਭ ਕੁਝ ਦੱਸਿਆ ਹੈ ਕਿ, ਪਰ ਅਸੀਂ ਚਾਹੁੰਦੇ ਹਾਂ ਕਿ ਪੂਰੀ ਇਸ ਮਾਮਲੇ 'ਤੇ ਕੱਲੀ ਸਿਆਸਤ ਹੀ ਨਾ ਹੋਵੇ, ਇਹਦਾ ਕੋਈ ਨਤੀਜਾ ਵੀ ਮਿਲੇ ਪੰਜਾਬ ਦੇ ਲੋਕਾਂ ਨੂੰ। ਬਹੁਤ ਧੰਨਵਾਦ ਅਮਰ ਅਰੋੜਾ ਤੁਹਾਡਾ। ਮਿਹਰਬਾਨੀ ਕੇਪੀ ਜੀ, ਤੁਹਾਡਾ ਵੀ, ਸਾਰੇ ਚੈਨਲ ਦਾ, ਸਾਰੇ ਸਰੋਤਾਂ ਦਾ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ। ਚਲੋ, ਬਹੁਤ ਸ਼ੁਕਰੀਆ ਜੀ। ਇਹ ਸਨ ਅਮਰ ਅਰੋੜਾ, ਆਮ ਆਦਮੀ ਪਾਰਟੀ ਦੇ ਵਿਧਾਇਕ, ਜਿਨ੍ਹਾਂ ਨੇ ਸ਼ਰਾਬ ਦੇ ਮੁੱਦੇ 'ਤੇ ਪੰਜਾਬ ਸਰਕਾਰ ਨੂੰ ਘੇਰਿਆ। ਇਹ ਉਹ ਸ਼ਰਾਬ ਹੈ ਜਿਹੜੀ ਘਰਾਂ ਵਿੱਚ ਲੜਾਈ ਕਰਵਾਉਂਦੀ ਸੀ, ਪਰ ਕਿਸੇ ਨੂੰ ਨਹੀਂ ਪਤਾ ਸੀ ਇਹ ਸ਼ਰਾਬ ਪੰਜਾਬ ਦੀ ਸਿਆਸਤ ਵਿੱਚ ਲੜਾਈ ਕਰਵਾ ਦੂਗੀ। ਪਰ ਸਾਡਾ ਸਵਾਲ ਇੱਕੋ ਹੈ, ਕਿਹੜੀ ਸ਼ਰਾਬ ਨੇ ਲੁੱਟਿਆ ਪੰਜਾਬ? ਜਿਹੜੀ ਸ਼ਰਾਬ ਨਜਾਇਜ਼ ਹੈ, ਜਿਹੜੇ ਸ਼ਰਾਬ ਦੇ ਵਿੱਚ ਨੈਕਸਸ ਹੈ, ਉਹ ਸ਼ਰਾਬ ਪੰਜਾਬ ਦਾ ਖਜ਼ਾਨਾ ਖਤਮ ਕਰ ਰਹੀ ਹੈ, ਪੰਜਾਬ ਦਾ ਖਜ਼ਾਨਾ ਖਾਲੀ ਕਰ ਰਹੀ ਹੈ। ਜੇ ਪੰਜਾਬ ਦੇ ਖਜ਼ਾਨੇ ਨੂੰ ਬਚਾਉਣਾ ਤਾਂ ਸਾਨੂੰ ਇਸ ਨੈਕਸਸ 'ਤੇ ਗੱਲ ਕਰਨੀ ਪਵੇਗੀ। ਪਰ ਮੇਰੀ ਨਿੱਜੀ ਰਾਏ ਹੈ, ਸ਼ਰਾਬ ਸਿਹਤ ਲਈ ਚੰਗੀ ਨਹੀਂ ਹੈ, ਨਾ ਸਿਆਸਤ ਲਈ ਚੰਗੀ ਹੈ। ਬਹੁਤ ਧੰਨਵਾਦ।